अभी सुन रहे रेडियो चंद परदेसी। शिकागो दा 24 घंटे 7 दिन चलन वाला पहला पंजाबी रेडियो। दोस्तों एसी एक पैगाम रेडियो चंद परदेसी वालों आवाज दी मार्फत रेडियो चंद परदेसी नाल जुड़े हुए बहुत ही सत्कार ते दानश्वर दोस्तों तुहाडी खिदमत च साडे मसले ते सांझां दे प्रोग्राम दी अगली किश्त लेके हाजिर होया हां। मैं हां तुहाडा मेजबान गुरबचन मान। प्रोग्राम विच आप सब दा निघा स्वागत है, अदाब नमस्कार सत श्री अकाल। तुहानू जान के प्रसन्नता होएगी कि मेरे इस प्रोग्राम दे खास मेहमान हन सरदार इकबाल सिंह लालपुरा साहब, सेवा मुक्त IPS, अजकल चेयरमैन मिनोरिटी कमीशन, श्रोमणी सिख साहित्यकार दे तौर ते उन्हां दी अपनी निवेकली पछाण है, बहुत शानदार पुस्तकां उन्होंने दित्तियां ने। उन्हां कोलों एक बहुत ही महत्वपूर्ण विशा कि सचमुच ही प्रधानमंत्री नरेंद्र मोदी जी सिख भाईचारे प्रति सद्भावना नूं प्रफुल्लित करना चाहुंदे हन, उद्देशिक हन वगैरा वगैरा सवाल पुछांगे। बहुत सारे लोगों ने इहदे विच चंगा रिस्पांस दित्ता हैगा मेरी सूचना लई, ते मैं इत्थे ही मुढली जानकारी दे कारज नूं इत्थे ही समेटदे होया सरदार इकबाल सिंह रामपुर लालपुरा साहब मेरे नाल लाइन दे उपर मौजूद ने, उन्हां नूं मैं अपने वल्लों अदारा चंद परदेसी वल्लों और देश विदेश दे बेअंत सूझवान स्रोतियां वल्लों प्रोग्राम विच शामिल होण लई धन्नवाद ते जी आया। लालपुरा साहब बड़ी खुशी हुंदी है जी जदों थोड़े नाल जुड़न दा कदी सबब बनदा है। जी आया नूं खुशामदीद। मेरा बहुत जी करदा है बहुत कुछ जानन वास्ते, पर असी घंटे भर दे विच मेरा ख्याल थोड़ी विद्वता दा असी लाहा लेना चाहांगे जी। मानसा वाहेगुरु जी का खालसा वाहेगुरु जी की फतेह। हुकुम करो मानसा। बेनती सी हुणे हुणे मोदी सरकार ने गुरु तेग बहादुर साहब दा 400 साल वाला जिहड़ा प्रकाश उत्सव है ओ कौमी पद्धर दे उपर मनाया है। और उस दे विच ओ भी होम मिनिस्टर साहब वड्डियां वड्डियां हस्तियां हिंदुस्तान दियां ओदे विच इकट्ठियां सन, आप जी दे भी दर्शन होए। ए सारा कुछ वेखण तों मैं जानना चाहवांगा तुसी बतौर लेखक बतौर सिख स्कॉलर हिस्टरी नूं समझदे हो, ए सारा कुछ देखण दा और महसूस करन दा तुसी जिथों जी करे शुरू कर सकदे हो, पर मैं थोड़े वाले नुक्ता निगाह तो अपने स्रोतियां लई ए जानकारी हासिल करना चाहुंदा कि तुसी इहनूं बतौर सिरमौर लेखक दे तौर दे उपर बतौर सिख होण दे नाते मिनोरिटी कमीशन दे चेयरमैन होण दे नाते बहुत सारियां थोड़ियां जिम्मेवारियां भी ने इहदे विच, और थोड़ा दृष्टिकोण साडे लई बहुत महत्व रखण वाला है मेरे हिसाब नाल जी। लालपुरा साहब मानसा इस तरह है कि पहली गल तो आपने की एयर घट गिनती कमीशन का चेयरमैन होंगे, मेरी यह जिम्मेवारी है कि सारे छे मनोरिटीज नाल जिन्हां इस्लाम धर्म नूं मनण वाले ईसाई धर्म नूं मनण वाले सिख धर्म नूं मनण वाले बौद्ध जैन पारसी इन्हां नूं बराबरता दा माहौल इत्थे मिले भारत दे अंदर, इन्हां नाल कोई डिस्क्रिमिनेशन ना होवे और इन्हां दी एजुकेशन वास्ते ते इन्हां दी इम्पलॉयमेंट वास्ते भी काम कीता जावे ताकि पैसा ही जदों बराबरी च लैके आउंदा ते उहदे नाल उहदे वास्ते यत्न करन दी कोशिश कीती है करी दी है। ते दूजा गल है कि श्री गुरु तेग बहादुर साहब दे 400 साला प्रकाश पुरब दी जिहड़ी रूपरेखा है वी इहनूं क्यों एक साल पहलां ही शुरू हो गई सी। प्रधानमंत्री जी ने एक 70 मैंबरी कमेटी बनाई सी
ਜਿਹਦੇ ਚ ਸਰਦਾਰ ਮਨਮੋਹਨ ਸਿੰਘ ਨੂੰ ਵੀ ਲਿਆ ਸੀ, ਓਹਦੇ ਵਿਚ ਐਸ ਸੀ ਪੀ ਸੀ ਦੇ ਪ੍ਰੈਜੀਡੈਂਟ ਨੂੰ ਵੀ ਲਿਆ ਸੀ, ਓਹਦੇ ਵਿਚ ਜਥੇਦਾਰ ਸਾਹਿਬਾਨ ਨੂੰ ਵੀ ਲਿਆ ਸੀ, ਜੋ ਵੀ ਸਕਾਲਰ ਹੈਗੇ ਆ ਸਿੱਖ ਜਿਹੜੇ ਆ ਉਹ ਸਭ ਨੂੰ ਇਹਦੇ ਵਿਚ ਸ਼ਾਮਿਲ ਕੀਤਾ ਸੀ, ਤਾਂ ਕਿ ਅਸੀਂ ਇੱਕ ਅੱਛੀ ਰੂਪ ਰੇਖਾ ਬਣਾ ਕੇ ਤੇ ਇਹਨੂੰ ਅਸੀਂ ਜਿਹੜਾ ਗੁਰੂ ਸਾਹਿਬ ਦਾ ਸੁਨੇਹਾ ਜਿਹੜਾ ਹੈ ਉਹ ਸਾਰੀ ਦੁਨੀਆਂ ਦੇ ਵਿਚ ਲਿਜਾ ਸਕੀਏ। ਇਸ ਤੋਂ ਪਹਿਲਾਂ ਵੀ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ 550 ਸਾਲ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ, ਇਹ ਪਹਿਲੀ ਵਾਰੀ ਹੋਇਆ ਦੁਨੀਆਂ ਦੇ ਇਤਿਹਾਸ ਦੇ ਵਿਚ, ਭਾਰਤ ਦੇ ਇਤਿਹਾਸ ਦੇ ਵਿਚ, ਇਹ ਸਾਰੀ ਦੁਨੀਆਂ ਦੇ ਵਿਚ ਇੰਡੀਅਨ ਅੰਬੈਸੀਜ਼ ਨੇ ਇਹਨੂੰ ਮਨਾਇਆ ਜੀ, ਔਰ ਉਹ ਮੈਸੇਜ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਸਾਰੀ ਦੁਨੀਆਂ ਚ ਦੇਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਵੀ ਮੋਦੀ ਸਾਹਿਬ ਦਾ ਇਹ ਮਨ ਸੀ ਕਿ ਮੈਂ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਮੈਸੇਜ ਸਾਰੇ ਭਾਰਤ ਵਿਚ ਬਲਕਿ ਭਾਰਤ ਤੋਂ ਬਾਹਰ ਵੀ ਇਹ ਲੋਕਾਂ ਤੱਕ ਲੈ ਕੇ ਜਾਵਾਂ, ਇਸ ਲਈ ਸਾਰੇ ਦੇਸ਼ ਵਿਚ ਇਹ ਸਮਾਗਮ ਹੋਏ ਆ। ਮੈਂ ਆਪ ਵੀ ਬੰਬਈ, ਗੁਜਰਾਤ, ਦੂਜੀ ਜਗ੍ਹਾ ਆਪਣਾ ਉੱਤਰਾਖੰਡ ਦੇ ਵਿਚ ਇਹਨਾਂ ਸਮਾਗਮਾਂ ਦੇ ਵਿਚ ਸ਼ਾਮਿਲ ਹੋਇਆ, ਹਰਿਆਣੇ ਦੇ ਵਿਚ ਸ਼ਾਮਿਲ ਹੋਇਆ, ਉੱਥੇ ਬਹੁਤ ਵੱਡਾ ਸਮਾਗਮ ਹੋਇਆ। ਸੋ ਭਾਰਤ ਸਰਕਾਰ ਨੇ ਪੂਰਾ ਇਨੀਸ਼ੀਏਟਿਵ ਲਿਆ ਮੋਦੀ ਸਾਹਿਬ ਦੀ ਲੀਡਰਸ਼ਿਪ ਥੱਲੇ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਮੈਸੇਜ ਕਿਤਾਬਾਂ ਛਪਾ ਕੇ ਸਿੱਕਾ ਜਾਰੀ ਕਰਕੇ, 400 ਰੁਪਏ ਦਾ ਸਟੈਂਪਸ ਜਾਰੀ ਕਰਕੇ, ਆਪ ਇੱਕ ਵੱਡੀ ਵਿਲੱਖਣ ਗੱਲ ਹੋਈ ਹੈ 400 ਸਾਲ ਬਾਅਦ, ਜਿਵੇਂ ਗੁਰੂ ਸਾਹਿਬ ਦਾ ਆਪਣਾ ਹੀ ਸ਼ਬਦ ਹੈ, ਨਾਮ ਰਹੋ ਸਾਧੂ ਰਹੋ ਰਹੋ ਗੁਰ ਗੋਬਿੰਦ ਕਹੋ ਨਾਨਕ ਜਗਤ ਮੈਂ ਕਿਨ ਜਪਿਓ ਗੁਰਮੰਤ। ਦੇਖੋ ਜਿੱਥੇ ਹੁਕਮ ਹੋਇਆ, ਫਰਮਾਨ ਹੋਇਆ ਕਿ ਗੁਰੂ ਸਾਹਿਬ ਦਾ ਸਿਰ ਜਿਹੜਾ ਧਰ ਤੋਂ ਵੱਖਰਾ ਕਰਤਾ ਜਾਵੇ, ਉੱਥੇ ਹੀ ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ ਝੂਲਦੇ ਸੀ, ਮਹਾਰਾਜ ਦਾ ਪ੍ਰਕਾਸ਼ ਸੀਗਾ ਔਰ ਗੁਰੂ ਤੇਗ ਬਹਾਦਰ ਦਾ ਜਸ ਗਾਇਆ ਜਾ ਰਿਹਾ ਸੀ। ਉਸ ਜਿਹੜੀ ਹੈ ਨਾ ਦੁਰ ਆਤਮਾ ਨੂੰ ਕਿਸੇ ਨੇ ਯਾਦ ਨਹੀਂ ਕੀਤਾ ਜਿਹਨੇ ਇਹ ਗਲਤ ਕੰਮ ਔਰੰਗਜ਼ੇਬ ਨੇ ਉੱਥੇ ਕੀਤਾ ਸੀ। ਸੋ ਇਹ ਬਹੁਤ ਵੱਡਾ ਜਿਹੜਾ ਫੈਸਲਾ ਸੀ ਔਰ ਇੱਕ ਇਤਿਹਾਸਿਕ ਫੈਸਲਾ ਸੀ ਜਿਹੜਾ ਮੋਦੀ ਸਾਹਿਬ ਨੇ ਸਿੱਖਾਂ ਨੂੰ ਪਿਆਰ ਕਰਨ ਵਾਲੇ ਨੇ, ਮੈਂ ਨਹੀਂ ਕਹਿ ਰਿਹਾ। 2019 ਦੇ ਵਿਚ ਐਸ ਡੀ ਪੀ ਸੀ ਨੇ ਇੱਕ ਮਾਣ ਪੱਤਰ ਉਹਨਾਂ ਨੂੰ ਦਿੱਤਾ ਉਹਨਾਂ ਦੇ ਸਿੱਖੀ ਦੇ ਲਈ ਕੀਤੇ ਹੋਏ ਕੰਮਾਂ ਦਾ, ਤੇ ਉਹਦੇ ਵਿਚ ਲਿਖਿਆ ਕਿ ਆਪ ਸਿੱਖ ਕੌਮ ਲਈ ਮਸੀਹਾ ਹੋ। ਹੁਣ ਜਿਹਨੂੰ ਅਸੀਂ ਆਪ ਹੀ ਸਿੱਖ ਕੌਮ ਲਈ ਮਸੀਹਾ ਕਹਿੰਦੇ ਹਾਂ ਤੇ ਉਹਦੇ ਕੋਲੋਂ ਕੋਈ ਫਾਇਦਾ ਨਾ ਲੈ ਸਕੀਏ, ਤੇ ਮੈਂ ਸਮਝਦਾ ਵੀ ਇਹ ਸਾਡੇ ਚ ਕਿਤੇ ਨਾ ਕਿਤੇ ਕਮੀ ਹੈ। ਜਾਂ ਤਾਂ ਉਹਨੂੰ ਅਸੀਂ ਮਸੀਹਾ ਨਾ ਕਹੀਏ, ਉਹਦੇ ਕੀਤੇ ਕੰਮਾਂ ਦੀਆਂ ਲੰਬੀ ਸੂਚੀ ਹੈ, ਤੇ ਜੇ ਮਸੀਹਾ ਤੋਂ ਕੋਈ ਫਾਇਦਾ ਨਹੀਂ ਲੈ ਸਕਦੇ ਤੇ ਮੈਂ ਸਮਝਦਾ ਉਹਦੇ ਚ ਵੀ ਸਾਨੂੰ ਵਿਚਾਰਨ ਦੀ ਲੋੜ ਹੈਗੀ ਹੈ। ਸਾਡੇ ਚ ਕਿਤੇ ਨਾ ਕਿਤੇ ਕਮੀ ਹੈ, ਉਹ ਸਿੱਖੀ ਨੂੰ ਪਿਆਰ ਕਰਨ ਵਾਲੇ ਆ ਔਰ ਸਿੱਖੀ ਲਈ ਕੰਮ ਕਰਨਾ ਚਾਹੁੰਦੇ ਆ ਜੀ। ਮਾਨ ਸਾਹਿਬ ਬਹੁਤ ਅੱਛੇ ਤੁਸੀਂ ਉਹਦੀ ਭੂਮਿਕਾ ਵਿਚ, ਮੈਂ ਉਸ ਫੰਕਸ਼ਨ ਨੂੰ ਦੇਖਿਆ ਟੈਲੀਵਿਜ਼ਨ ਦੇ ਉੱਪਰ, ਮੇਰੇ ਖਿਆਲ ਸੰਸਾਰ ਭਰ ਦੇ ਸਿੱਖ ਪੰਜਾਬੀ ਦੂਸਰੇ ਲੋਕ ਵੀ ਦੇਖ ਰਹੇ ਹੋਣਗੇ। ਆਪਣੇ ਆਪ ਵਿਚ ਇਹ ਗੱਲਾਂ ਬਹੁਤ ਵੱਡੀਆਂ ਸਨ ਔਰ ਜੋ ਕੁਛ ਉਹਨਾਂ ਨੇ ਉਸ ਦਿਨ ਆਪਣੇ ਮੋਦੀ ਸਾਹਿਬ ਨੇ ਉਹਨਾਂ ਦੀ ਆਪਣੀ ਸਪੀਚ ਦੇ ਵਿਚ ਭੈ ਇੱਕ ਆਪਣੇ ਆਪ ਵਿਚ ਮਨੁੱਖ ਵਾਸਤੇ ਸੰਸਾਰ ਵਾਸਤੇ ਇੱਕ ਬਹੁਤ ਵੱਡੀ ਗੱਲ ਹੈ। ਤੇ ਇਹਦੇ ਵਿਚ ਗੁਰੂ ਨਵੇਂ ਪਾਤਸ਼ਾਹ ਦਾ ਜਿਹੜਾ ਸਲੋਕ ਵੀ ਹੈ, ਭੈ ਕਾਹੂ ਕੋ ਦੇਤ ਨੈ ਭੈ ਮਾਨ ਤਹਾਨ, ਬਹੁਤ ਇੱਕ ਬਹੁਤ ਹੀ ਵੱਡਾ ਸੰਦੇਸ਼ ਹੈ ਔਰ ਇਸ ਭੈ ਤੋਂ ਮੁਕਤ ਹੋਣਾ ਨਾ ਕਿਸੇ ਨੂੰ, ਔਰ ਇਹ ਉਹਨਾਂ ਨੇ ਮੈਂਸ਼ਨ ਕੀਤਾ ਆਪਣੇ ਆਪਣੇ ਉਸ ਦਿਨ ਦੇ ਵਿਖਿਆਨ ਦੇ ਵਿਚ, ਇੱਕ ਬਹੁਤ ਵੱਡੀ ਗੱਲ ਹੈ ਜਿਹੜੀ ਇਸ ਕਿਸਮ ਦੀਆਂ ਤੁਹਾਡੇ ਸਿਧਾਂਤਕ ਗੱਲਾਂ ਨੇ ਕਿਸੇ ਦੇਸ਼ ਦੇ ਮੁਖੀ ਦੇ ਮਨ ਵਿੱਚੋਂ ਆਉਣ ਔਰ ਉਹ ਮਤਲਬ ਕਿ ਸਮੁੱਚੀ ਲੁਕਾਈ ਨਾਲ ਸਾਂਝੇ ਕਰ ਰਹੇ ਹੋਣ, ਵਾਕਈ ਉਹਨਾਂ ਨੂੰ ਜੇ ਐਸ ਜੀ ਪੀ ਸੀ ਨੇ ਮਸੀਹਾ ਕਿਹਾ ਹੈ ਇਸ ਸਿਲਸਿਲੇ ਦੇ ਵਿੱਚ, ਤਾਂ ਫਿਰ ਮੇਰਾ ਖਿਆਲ ਉਹਨਾਂ ਦੇ ਠੀਕ ਹੀ ਸ਼ਬਦ ਨੇ ਕਿ ਉਹ ਫਿਰ ਸ਼ਾਇਦ ਉਸ ਰੋਲ ਵਿੱਚ ਉਹਨਾਂ ਨੂੰ ਵੇਖਿਆ ਤਦ ਹੀ ਉਹਨਾਂ ਨੇ ਕਿਹਾ, ਕਿਉਂਕਿ ਅਖੀਰ ਨੂੰ ਸਿੱਖਾਂ ਦੀ ਉਹ ਆਪਣੇ ਆਪ ਵਿੱਚ ਇੱਕ ਸਿਰਮੌਰ ਸੰਸਥਾ ਵੀ ਹੈ। ਤੁਸੀਂ ਖੁਦ ਇਸ ਨੂੰ ਇੰਜੋਏ ਕੀਤਾ, ਤੁਸੀਂ ਉਸਦੇ ਹਿੱਸੇ ਵੀ ਸੀ, ਹਿੱਸੇਦਾਰ ਵੀ ਸੀ, ਮੋਹਰੀਆਂ ਦੇ ਵਿੱਚੋਂ ਵੀ ਸੀ। ਮੈਂ ਉਹ ਜਿਹੜੀ ਟੋਟਲ ਭਾਵਨਾ ਹੈ ਜਿਹੜੀ
ਉਸ ਵੇਲੇ ਪਸਰੀ ਹੋਈ ਜਿਹੜੀ ਤੁਸੀਂ ਅੱਗੇ ਪਿੱਛੇ ਵੀ ਲੋਕਾਂ ਕੋਲੋਂ ਵੀ ਕਾਮੈਂਟਸ ਵੀ ਸੁਣੇ ਹੋਣਗੇ, ਮੈਂ ਚਾਹੁੰਦਾ ਸਾਂ ਵੀ ਉਹਦੀ ਜਿਹੜੀ ਫੀਲ ਹੈ ਉਹ ਤੁਸੀਂ ਜੇ ਸਰੋਤਿਆਂ ਨਾਲ ਸਾਂਝੀ ਕਰ ਸਕੋ ਤਾਂ ਬਹੁਤ ਚੰਗਾ ਲੱਗੇਗਾ ਜੀ। ਮਾਨਸਾਹਿਬ ਇਸ ਤਰ੍ਹਾਂ ਜਿਹੜੀ ਤਾਂ ਆਮ ਫੀਡਬੈਕ ਆਉਂਦੀ ਹੈ ਲੋਕਾਂ ਨਾਲ ਗੱਲਾਂ ਹੋਈਆਂ, ਦੇਖੋ ਪਹਿਲੀ ਗੱਲ ਤਾਂ ਸਿੱਖ ਮਰਿਆਦਾ ਦੇ ਅਨੁਸਾਰ ਕੋਈ ਵੀ ਸਮਾਗਮ ਹੋਵੇ ਇਹ ਇੱਕ ਬਹੁਤ ਜ਼ਰੂਰੀ ਚੀਜ਼ ਹੁੰਦੀ ਹੈ। ਬਿਲਕੁਲ, ਇਹਦੇ ਚ ਵੱਡੀ ਗੱਲ ਹੈ ਕਿ ਜਿਹੜਾ ਸਰਕਾਰੀ ਫੰਕਸ਼ਨ ਹੋਇਆ ਉਹ ਇੱਕ ਮਰਿਆਦਾ ਦੇ ਅਨੁਸਾਰ ਹੋਇਆ। ਮਹਾਰਾਜ ਦਾ ਪ੍ਰਕਾਸ਼ ਸੀ ਔਰ ਉੱਥੇ ਕੀਰਤਨ ਕਰ ਰਹੇ ਸੀ, ਪਹਿਲੇ ਦਿਨ 400 ਬੱਚਿਆਂ ਨੇ ਕੀਰਤਨ ਕੀਤਾ, ਅਗਲੇ ਦਿਨ 400 ਕੀਰਤਨੀਆਂ ਸਿੰਘਾਂ ਨੇ ਜਿਹੜਾ ਕੀਰਤਨ ਕੀਤਾ, ਕੋਈ ਉੱਥੇ ਸਟੇਜ ਤੇ ਕੋਈ ਬੰਦਾ ਨਹੀਂ ਸੀ ਬੈਠਾ, ਈਵਨ ਪ੍ਰਧਾਨ ਮੰਤਰੀ ਜੀ ਵੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਬੈਠੇ ਸੀ ਸਾਡੇ ਨਾਲ, ਇਹ ਨਹੀਂ ਕੀਤਾ ਕਿ ਉੱਥੇ ਸਟੇਜ ਤੇ ਬਹਿ ਗਏ ਜਾਂ ਗੁਰੂ ਗ੍ਰੰਥ ਸਾਹਿਬ ਤੋਂ ਉੱਚੇ ਪੈਡੈਸਟਲ ਤੇ ਬੈਠੇ ਹੋਣ। ਇਹ ਤਾਂ ਉਸ ਤੋਂ ਇਹ ਉਹਨਾਂ ਦੀ ਨਿਮਰਤਾ ਆ ਔਰ ਸਿੱਖੀ ਲਈ ਸਤਿਕਾਰ ਹੈ, ਪਿਆਰ ਹੈਗਾ। ਉਸ ਤੋਂ ਇਲਾਵਾ ਸਾਰੇ ਸਮਾਜ ਦੇ ਵਿੱਚ ਇੱਕ ਸੁਨੇਹਾ ਦੇਣਾ ਇੱਕ ਵੱਡੀ ਗੱਲ ਹੈ। ਹਰ ਇੱਕ ਨੂੰ, ਹਰ ਬੰਦੇ ਨੇ ਇਹਨੂੰ ਪਸੰਦ ਕੀਤਾ ਔਰ ਹਰ ਭਾਰਤੀ ਨੇ ਪਸੰਦ ਕੀਤਾ, ਲੇਕਿਨ ਇੱਕ ਦੁੱਖ ਦੀ ਗੱਲ ਵੀ ਹੈ ਕਿ ਜਿਹੜੇ ਬੰਦਿਆਂ ਨੂੰ ਸੁਨੇਹੇ ਭੇਜੇ ਸੀ, ਜਿਹਨਾਂ ਚੋਂ SCPC ਵਾਲੇ ਵੀ ਸੀ, ਜਥੇਦਾਰ ਸਾਹਿਬਾਨ ਵੀ ਸੀ, ਦੂਜੇ ਵੀ ਸੀ, ਸਾਡੀ ਕੌਮ ਨੇ, ਸਿੱਖ ਕੌਮ ਵਾਲਿਆਂ ਨੇ ਨਾ ਤਾਂ ਗੁਰੂ ਕੇ ਮਹਿਲ ਹੀ ਕੋਈ ਏਡਾ ਵੱਡਾ ਫੰਕਸ਼ਨ ਕੀਤਾ ਗੁਰੂ ਸਾਹਿਬ ਦੇ ਜਨਮ ਸਥਾਨ ਤੇ, ਨਾ ਹੀ ਮੰਜੀ ਸਾਹਿਬ ਕੋਈ ਐਸਾ ਵੱਡਾ ਸਮਾਗਮ ਕੀਤਾ ਜਿੱਥੇ ਤੁਸੀਂ ਪਹਿਲੀ ਵਾਰੀ ਆ 1969 ਤੋਂ ਬਾਅਦ ਕਿ ਦੇਸ਼ ਦਾ ਰਾਸ਼ਟਰਪਤੀ ਉਦੋਂ ਬੀਬੀ ਗਿਰੀ ਜੀ ਸ਼ਾਮਿਲ ਹੋਏ ਸੀ, ਜਾਂ ਹਮੇਸ਼ਾ ਹੀ ਮੋਦੀ ਸਾਹਿਬ ਵੀ ਹੁੰਦੇ ਰਹੇ, ਵਾਜਪੇਈ ਸਾਹਿਬ ਵੀ ਹੁੰਦੇ ਰਹੇ, ਸਾਰੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਵੀ ਹੁੰਦੇ ਰਹੇ, ਲੇਕਿਨ ਪਹਿਲੀ ਵਾਰੀ ਹੈ ਕਿ SCPC ਨੇ ਕਿਸੇ ਦੇਸ਼ ਦੇ ਮੁਖੀ ਨੂੰ ਨਹੀਂ ਬੁਲਾਇਆ। SCPC ਨੇ ਕੋਈ ਏਡਾ ਵੱਡਾ ਸਮਾਗਮ ਨਹੀਂ ਕੀਤਾ ਜਿਹਦੇ ਨਾਲ ਅਸੀਂ ਅੰਤਰਰਾਸ਼ਟਰੀ ਲੈਵਲ ਤੇ ਗੁਰੂ ਸਾਹਿਬ ਦਾ ਸੁਨੇਹਾ ਜਿਹੜਾ ਲੋਕਾਂ ਤੱਕ ਲੈ ਕੇ ਜਾ ਸਕੀਏ। ਤੇ ਤੁਸੀਂ ਜੇ ਲੋਕੇ ਘਰ ਬਹਿ ਜਾਓਗੇ ਤੇ ਅਗਲੀ ਗੱਲ ਸੁਣ ਲਓ, ਪਿਛਲੀ ਵਾਰੀ ਕਿਉਂਕਿ ਸਮਾਗਮ ਤਾਂ ਸਾਲ ਪਹਿਲਾਂ ਹੀ ਹੋ ਗਏ ਸੀ, ਪੰਜਾਬ ਦੀ ਸਰਕਾਰ ਨੇ ਉਦੋਂ ਕੈਪਟਨ ਸਾਹਿਬ ਚੀਫ ਮਿਨਿਸਟਰ ਸੀ, ਇਹ ਔਨ ਰਿਕਾਰਡ ਹੈ ਕਿ ਸਾਨੂੰ 937 ਕਰੋੜ ਰੁਪਇਆ ਦਿਓ ਤੇ ਅਸੀਂ 937 ਕਰੋੜ ਰੁਪਏ ਨਾਲ ਗੁਰੂ ਸਾਹਿਬ ਦਾ ਗੁਰਪੁਰਬ ਮਨਾਵਾਂਗੇ। ਤੇ ਨਾਲ ਦੀ ਹਰਿਆਣਾ ਸਰਕਾਰ ਨੇ ਏਡਾ ਵੱਡਾ ਸਮਾਗਮ ਕੀਤਾ, ਮੈਂ ਤਾਂ ਹਫ਼ਤਾ ਸੀ ਖੱਟਰ ਸਾਹਿਬ ਦੇ ਕੋਲ ਉੱਥੇ ਬੈਠਾ, ਮੈਂ ਕਿਹਾ ਭਾਈ ਸਹੁਰੇ ਨੰਬਰ ਲੈ ਗਏ, ਉਹ ਹੱਸਣ ਲੱਗ ਗਏ, ਕਹਿੰਦੇ ਉਹ ਕਿਵੇਂ, ਮੈਂ ਕਿਹਾ ਲਖਨੌਰ ਗੁਰੂ ਸਾਹਿਬ ਦੇ ਸਹੁਰੇ ਸੀ, ਮਾਤਾ ਗੁਜਰੀ ਜੀ ਲਖਨੌਰ ਦੇ ਜੀ, ਹਾਂਜੀ, ਤੇ ਲਖਨੌਰ ਸਾਹਿਬ ਅੰਬਾਲੇ ਦੇ ਨਾਲ ਹੈ। ਫਿਰ ਮੈਂ ਕਿਹਾ ਭਾਈ ਤੁਸੀਂ ਤਾਂ ਬਹੁਤ ਅੱਗੇ ਨਿਕਲ ਗਏ, ਲੱਖਾਂ ਦੀ ਤਾਦਾਦ ਚ ਲੋਕਾਂ ਨੂੰ ਲੈ ਕੇ ਆਏ ਹੋ, ਗੁਰੂ ਸਾਹਿਬ ਦੇ ਸ਼ਸਤਰ ਦੂਜੇ ਚੀਜ਼ਾਂ ਸਾਰੀਆਂ ਉੱਥੇ ਵੀ ਮਰਿਆਦਾ ਅਨੁਸਾਰ, ਮੇਰੇ ਖਿਆਲ ਕੋਈ ਘਰ ਨਹੀਂ ਰਿਹਾ ਹੋਏਗਾ ਹਰਿਆਣੇ ਦਾ ਜਿੱਥੋਂ ਕੋਈ ਨਾ ਕੋਈ ਵਿਅਕਤੀ ਜਿਹੜਾ ਸਿੱਖ ਧਰਮ ਨੂੰ ਮੰਨਣ ਵਾਲਾ ਉਹਦੇ ਵਿੱਚ ਸ਼ਾਮਿਲ ਨਾ ਹੋਇਆ ਹੋਵੇ। ਸੋ ਸਾਰਿਆਂ ਨੂੰ ਇਹ ਜੋਗੀ ਜੀ ਦਾ ਦੇਖ ਲਓ, UP ਦੇ ਵਿੱਚ ਕੀ ਹੋ ਰਿਹਾ, ਉੱਤਰਾਖੰਡ ਚ ਕੀ ਹੋ ਰਿਹਾ। ਸੋ ਮੈਂ ਸਮਝਦਾ ਇੱਕ ਦੇਸ਼ ਨੂੰ, ਇੱਕ ਜਗਤ ਨੂੰ, ਸਿੱਖ ਜਗਤ ਨੂੰ ਖਾਸ ਕਰਕੇ ਮਾਣ ਵਾਲੀ ਗੱਲ ਚਾਹੀਦੀ ਹੈ। ਮੈਂ ਆਪਣੀ ਗੱਲ ਨਹੀਂ ਕਰਦਾ, 2003 ਤੋਂ 2006 ਤੱਕ ਸਰਦਾਰ ਤਰਲੋਚਨ ਸਿੰਘ ਨੂੰ ਵੀ ਚੇਅਰਮੈਨ ਮਨੋਰਟੀ ਕਮਿਸ਼ਨ ਅਟਲ ਬਿਹਾਰੀ ਵਾਜਪੇਈ ਦੀ ਸਰਕਾਰ ਨੇ ਬਣਾਇਆ ਸੀ। ਸਹੀ ਹੈ। ਔਰ ਉਸ ਵਿਅਕਤੀ ਨੇ ਵੀ ਆਪਣੇ ਆਪ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਜਿੰਨੀ ਕੁ ਮਦਦ ਹੋ ਸਕੇ ਸਿੱਖਾਂ ਦੀ ਦੇਸ਼ ਵਿਦੇਸ਼ ਚ। ਹੁਣ ਜੇ ਅਫਗਾਨਿਸਤਾਨ ਤੋਂ ਸਰੂਪ ਮਹਾਰਾਜ ਦੇ ਆਏ ਹੈ, ਕੱਲੇ ਸਰੂਪ ਨੇ ਆਏ, ਹਰ ਅਫਗਾਨੀ ਨੂੰ ਬਾਹਰ ਇੱਥੇ ਸਿੱਖ ਨੂੰ ਲੈ ਕੇ ਆਏ ਹੈ ਔਰ ਉਹਨਾਂ ਦੀ ਰਿਹਾਇਸ਼ ਲਈ ਦੂਜਾ ਪ੍ਰਬੰਧ, ਇਹ ਸਾਰਾ ਕੁਛ ਭਾਰਤ ਸਰਕਾਰ ਕਰ ਰਹੀ ਹੈ, ਉਹਨਾਂ ਨੂੰ ਨੈਸ਼ਨੈਲਿਟੀ ਦੇ ਰਹੀ ਹੈ। ਤਾਂ ਇੱਕ ਬੜਾ ਵੱਡਾ ਜਿਹੜਾ ਨਾ, ਇਹਨੂੰ ਆਪਾਂ ਜੇ ਆਪਾਂ ਸਮਝੀਏ ਨਾ, ਕਿ ਸਿੱਖ ਤੀਜੇ ਨੰਬਰ ਦੀ ਮਨੋਰਟੀ ਹੈ ਭਾਰਤ ਦੇ ਵਿੱਚ, ਪਹਿਲੇ ਨੰਬਰ ਤੇ ਇਸਲਾਮ ਧਰਮ ਨੂੰ ਮੰਨਣ ਵਾਲੇ ਹੈ, ਦੂਜੇ ਨੰਬਰ ਤੇ ਕ੍ਰਿਸਚੀਅਨ ਹੈਗੇ ਆ ਤੇ ਤੀਜੇ ਨੰਬਰ ਤੇ ਸਿੱਖ ਹੈ। ਏਡੀ ਵੱਡੀ ਵੋਟ ਬੈਂਕ ਨਹੀਂ ਹੈ ਜਿਹਦੇ ਲਈ ਇਹ ਸਮਝੀਏ ਕਿ ਇਹਨਾਂ ਨੂੰ ਖੁਸ਼ ਕਰਕੇ ਕੁਛ ਲਿਆ। ਇਹ ਜਦੋਂ ਕਿਸੇ ਬੰਦੇ ਦੇ ਦਿਲ ਦੇ ਵਿੱਚ ਪਿਆਰ ਹੋਵੇ ਤੇ ਉਹ ਗੱਲ ਕਰਦਾ। ਜੇ ਇਨਕਲਾਬ ਜਿੰਦਾਬਾਦ ਨੂੰ ਅਸੀਂ ਸਾਰਿਆਂ ਨੇ ਚੁੱਕਿਆ ਤੇ ਇਨਕਲਾਬ ਜਿੰਦਾਬਾਦ ਵਾਲਿਆਂ ਨੇ ਤਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਪੁਰਬ ਵੀ ਨਹੀਂ ਮਨਾਇਆ। ਤੁਸੀਂ ਇੱਕ ਪੰਜਾਬ ਚ ਫੰਕਸ਼ਨ ਦੱਸੋ ਹੋਇਆ ਹੋਵੇ ਜਿਹਦੇ ਵਿੱਚ ਕੋਈ ਕੁਛ ਲੈਵਲ ਦਾ ਜਿਹੜੇ ਅਸੀਂ ਮਾਨਤਾ ਕੀਤੀ ਹੋਵੇ।
ਇਹ ਤਾਂ ਉਹ ਧਰਤੀ ਹੈ, ਨਾ ਪੰਜਾਬ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਕੀ ਅਸੀਂ ਗੁਰਾਂ ਦੀ ਸਭਤਾ ਉੱਥੋਂ ਖਤਮ ਕਰ ਦਿਆਂਗੇ ਪੰਜਾਬ ਚ ਜੋ ਲੱਗਦਾ ਜੀ? ਇਹ ਬੜਾ ਮੋਦੀ ਸਾਹਿਬ ਜਿਹੜੇ ਹੈ ਨਾ ਜੀ ਚਾਹੁੰਦੇ ਆ, ਅਸੀਂ ਵੀ ਚਾਹੁੰਦੇ ਆ, ਮੈਨੂੰ ਵੀ ਮੌਕਾ ਦਿੱਤਾ ਮੋਦੀ ਸਾਹਿਬ ਨੇ, ਔਰ ਅਸੀਂ ਹਰ ਕਾਰਨਰ ਤੇ ਮੈਨੂੰ ਪਤਾ ਕਿਹੜੇ ਕਿਹੜੇ ਲੋਕ ਮੇਰੇ ਕੋਲ ਆਉਂਦੇ ਆ, ਕੀ ਸਮੱਸਿਆ ਲੈ ਕੇ ਆਉਂਦੇ, ਅਸੀਂ ਉਹਨਾਂ ਲਈ ਆਸ ਦੀ ਕਿਰਨ ਹੀ ਹੈਗੀ, ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦਾ ਕਿਸੇ ਦਾ ਵੀ ਕੋਈ ਬੰਦਾ ਆਉਂਦਾ ਤੇ ਉਹਨਾਂ ਨੂੰ ਇਹ ਲੱਗੇ ਯਾਰ ਕੋਈ ਬੰਦਾ ਬੈਠਾ ਹੈ ਜਿਹੜਾ ਸਾਡੀ ਗੱਲ ਸੁਣੇਗਾ ਔਰ ਸਰਕਾਰ ਨਾਲ ਕਰੇ। ਇਹ ਸਾਰਾ ਕੁਛ ਇਸ ਭਾਰਤੀ ਜਨਤਾ ਪਾਰਟੀ ਦੀ ਸੋਚ ਤੇ ਮੋਦੀ ਸਾਹਿਬ ਦੀ ਲੀਡਰਸ਼ਿਪ ਦੇ ਵਿੱਚ ਹੋ ਰਿਹਾ। ਅਸੀਂ ਮੋਦੀ ਸਾਹਿਬ ਦਾ ਸਾਨੂੰ ਧੰਨਵਾਦ ਹੀ ਹੋਣਾ ਚਾਹੀਦਾ, ਬਿਲਕੁਲ ਧੰਨਵਾਦੀ ਹੋਣਾ ਚਾਹੀਦਾ। ਔਰ ਲਾਲਪੁਰਾ ਸਾਹਿਬ, ਤੁਸੀਂ ਇੱਕ ਹੋਰ, ਆਪਾਂ ਜਦੋਂ ਗੱਲਬਾਤ ਹੋ ਰਹੀ ਸੀ, ਤੁਸੀਂ ਇੱਕ ਹੋਰ ਫੈਕਟ ਜਿਹੜਾ ਮੈਨੂੰ ਬਹੁਤ ਚੰਗਾ ਲੱਗਿਆ ਕਿ 18 ਲੱਖ ਬੱਚਿਆਂ ਨੂੰ ਮੋਦੀ ਸਾਹਿਬ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਜਾਂ ਫਲਸਫੇ ਬਾਰੇ ਜਾਣਕਾਰੀ ਦੇਣ ਲਈ ਇੰਨੇ ਬੱਚਿਆਂ ਨੂੰ ਇਨਵੋਲਵ ਕਰਨਾ ਆਪਣੇ ਆਪ ਵਿੱਚ, ਤੇ ਖਾਸ ਕਰਕੇ ਜਿੱਥੇ ਯੂਥ ਨੂੰ ਇਨਵੋਲਵ ਕਰਦੇ ਹਾਂ ਤੁਸੀਂ, ਇਹ ਤਾਂ ਕਈ ਜਨਰੇਸ਼ਨਾਂ ਜਿਹੜੀਆਂ ਹੈਗੀਆਂ ਅਗਾਂਹ ਤੱਕ ਉਹ ਜਿਹੜੀ ਜਿਹੜਾ ਪੁਆਇੰਟ ਉਹਨਾਂ ਦੇ ਮਨ ਵਿੱਚ ਜਾਊਗਾ, ਉਹਦਾ ਕਿੰਨਾ ਅਸਰ ਹੋਊਗਾ, ਉਹਨੂੰ ਕਿਵੇਂ ਉਹ ਆਪਣੇ ਜੀਵਨ ਲਈ ਢਾਲਣਗੇ, ਫਿਰ ਉਹ ਦੂਸਰੇ ਨਾਲ ਸਾਂਝੇ ਕਰਨਗੇ, ਉਹਦਾ ਵੀ ਜੇ ਤੁਸੀਂ ਜ਼ਿਕਰ ਸੁਣਾ ਸਕੋ ਤਾਂ ਬਹੁਤ ਮਿਹਰਬਾਨੀ ਜੀ। ਜੀ ਮਾਨ ਸਾਹਿਬ, ਇਸ ਤਰ੍ਹਾਂ ਸੀ, ਇਹ ਮੈਂ ਔਨ ਰਿਕਾਰਡ ਕਹਿ ਰਿਹਾ ਕਿ ਇਹ ਸਾਡੇ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨੇ ਲਾਲ ਕਿਲੇ ਦੀ ਫਸੀਲ ਤੋਂ ਲੋਕਾਂ ਨਾਲ ਗੱਲ ਸਾਂਝੀ ਕੀਤੀ ਕਿ ਭਾਰਤ ਦੇ ਸਾਰੇ ਸਕੂਲਾਂ ਚ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਤੇ ਐਸੇ ਲਿਖਵਾਏ ਆ, ਨਿਬੰਧ ਲਿਖਾਏ ਆ, ਹਾਂਜੀ, ਔਰ ਉਹਨਾਂ ਨੇ ਦੇ ਵਿੱਚ ਜਿਹਦੇ ਚ 18 ਲੱਖ ਬੱਚਿਆਂ ਨੇ ਪਾਰਟੀਸਪੇਟ ਕੀਤਾ। ਹੁਣ ਭਾਰਤ ਦੇ ਪੂਰੇ ਭਾਰਤ ਵਿਚ ਗੁਰੂ ਤੇਗ ਬਹਾਦਰ ਸਾਹਿਬ ਦਾ ਜੇ ਜੀਵਨ ਬਾਰੇ ਫਲਸਫੇ ਬਾਰੇ ਜਿਹੜੀ ਹੈ ਇੱਕ ਚਰਚਾ ਹੋਈ ਹੈ, ਜਿਹਦੇ ਚ 18 ਲੱਖ ਲੋਕਾਂ ਨੇ ਜਦੋਂ ਪੇਪਰ ਲਿਖਿਆ ਤੇ ਬੱਚਿਆਂ ਨੇ ਤਿਆਰੀ ਵੀ ਕੀਤੀ ਹੋਣੀ ਹੈ, ਮਾਂ ਬਾਪ ਨੇ ਵੀ ਤਿਆਰੀ ਕਰਵਾਈ ਹੋਣੀ ਹੈ, ਟੀਚਰਾਂ ਨੇ ਵੀ ਤਿਆਰੀ ਕਰਾਈ ਹੋਣੀ ਹੈ, ਇੱਕ ਮੈਸਿਵ ਐਕਸਰਸਾਈਜ਼ ਜਿਹੜੀ ਹੈ ਪੂਰੇ ਭਾਰਤ ਵਿਚ ਹੋਈ ਹੈ ਤਾਂ ਕਿ ਗੁਰੂ ਸਾਹਿਬ ਦਾ ਸੁਨੇਹਾ ਬੱਚਿਆਂ ਦੇ ਸਕੂਲਾਂ ਚ ਵੀ ਚਲੇ ਗਏ। ਤੇ ਇਹ ਇੱਕ ਬਹੁਤ ਪਹਿਲੀ ਵਾਰੀ ਹੋਇਆ ਤਾਂ ਕਿ ਹਰ ਬੱਚੇ ਨੂੰ, ਆਪ ਜੀ ਦੇਖੋ ਜੇ ਕਿਸੇ ਨੇ ਗੁਰੂ ਤੇਗ ਬਹਾਦਰ ਤੇ ਲਿਖਣਾ ਹੈ ਤੇ ਗੁਰੂ ਤੇਗ ਬਹਾਦਰ ਨੂੰ ਤੇ ਪੜ੍ਹੇਗਾ ਵੀ ਜ਼ਰੂਰ, ਉਹਦੇ ਬਾਰੇ ਕਿਤਾਬਾਂ ਵੀ ਉਹ ਸਕੂਲ ਚ ਪਹੁੰਚੀਆਂ ਹੋਣਗੀਆਂ ਗੁਰੂ ਤੇਗ ਬਹਾਦਰ ਸਾਹਿਬ ਬਾਰੇ। ਤਾਂ ਮੈਂ ਸਮਝਦਾ ਕਿ ਬੜਾ ਅੱਛਾ ਉਦਮ ਉਪਰਾਲਾ ਜਿਹੜਾ ਹੈ ਇਹ ਭਾਰਤ ਸਰਕਾਰ ਨੇ ਕੀਤਾ। ਬਿਲਕੁਲ, ਇੱਕ ਹੋਰ ਨੁਕਤਾ ਜੋ ਬਾਰੀਕ ਵੀ ਹੈ ਪਰ ਕਿਉਂਕਿ ਤੁਸੀਂ ਵਿਦਵਾਨ ਹੋ ਤੁਹਾਡੇ ਕੋਲੋਂ ਪੁੱਛਣ ਨੂੰ ਜੀ ਕਰਦਾ, ਜਨੇਊ ਬਾਰੇ ਗੁਰੂ ਨਾਨਕ ਸਾਹਿਬ ਨੇ ਬੜਾ ਸਪਸ਼ਟ ਕਰ ਦਿੱਤਾ ਸੀ ਕਿ ਜਨੇਊ ਬਾਰੇ ਕੀ ਦ੍ਰਿਸ਼ਟੀਕੋਣ ਹੈ, ਆਪਾਂ ਸਾਰੇ ਜਾਣਦੇ ਹਾਂ, ਲੇਕਿਨ ਉਹ ਜਿਵੇਂ ਆਪਾਂ ਇਤਿਹਾਸ ਦੇ ਵਿੱਚ ਸੁਣਦੇ ਹਾਂ ਕਿ ਜਿਹੜੇ ਕਸ਼ਮੀਰ ਦੇ ਬ੍ਰਾਹਮਣ ਨੇ ਉਹ ਔਰੰਗਜ਼ੇਬ ਸਾਹਿਬ ਤੋਂ ਸਤੇ ਹੋਏ ਕਿ ਉਹਨਾਂ ਦੇ ਜੇਊ ਜਿਹੜੇ ਜਨੇਊ ਹੈਗੇ ਨੇ ਜਿਹੜੇ ਉਤਾਰੇ ਜਾ ਰਹੇ ਨੇ, ਇਹ ਸਾਰੀਆਂ ਗੱਲਾਂ ਉਹਦੇ ਵਿੱਚ ਆਉਂਦੀਆਂ ਨੇ। ਗੁਰੂ ਸਾਹਿਬ ਦਾ ਬਲੀਦਾਨ ਦੇਣਾ ਇੱਕ ਉਹ ਚੀਜ਼ ਜਿਸ ਵਿੱਚ ਉਹਨਾਂ ਦਾ ਬੇਸ਼ੱਕ ਆਪਣਾ ਇਤਕਾਦ ਵੀ ਨਹੀਂ ਹੈ, ਲੇਕਿਨ ਦੂਸਰਿਆਂ ਦੀ ਆਸਥਾ ਵਾਸਤੇ ਏਡਾ ਵੱਡਾ ਬਲੀਦਾਨ ਦੇਣਾ। ਔਰ ਇਸ ਤੋਂ ਵੀ ਅਗਲੀ ਗੱਲ, ਮੇਰਾ ਖਿਆਲ ਸੰਸਾਰ ਦੇ ਵਿੱਚ ਇਤਿਹਾਸ ਦੇ ਵਿੱਚ ਕਿਧਰੇ ਨਹੀਂ ਹੋਣੀ ਕਿ ਇੱਕ ਕਤਲਗਾਹ ਦੇ ਉੱਪਰ ਇੱਕ ਕਤਲ ਕਰਨ ਵਾਲੇ ਦੀ ਉਸ ਥਾਂ ਦੇ ਉੱਪਰ ਜਿਹਦਾ ਕਤਲ ਹੋਣਾ ਉਹ ਖੁਦ ਚੱਲ ਕੇ ਜਾਵੇ ਔਰ ਆਪਣਾ ਸੀਸ ਅਰਪਣ ਕਰੇ, ਕਿਉਂਕਿ ਉਹ ਸਮਝਦੇ ਸਨ ਵੀ ਇਹ ਜਿਹੜਾ ਮੇਰਾ ਪ੍ਰਿੰਸੀਪਲ ਹੈ ਇਹ ਮਹਾਨ ਹੈ ਇਸ ਸਾਰੀ ਗੱਲ ਨਾਲੋਂ, ਇਹਦੇ ਬਾਰੇ ਵੀ ਟਿੱਪਣੀ ਕਰੋ ਜੀ। ਮਾਨ ਸਾਹਿਬ, ਇਸ ਤਰ੍ਹਾਂ ਜੀ, ਜਿੱਥੋਂ ਤਾਂ ਪਹਿਲਾ ਗੁਰੂ ਤੇਗ ਬਹਾਦਰ ਗੁਰੂ ਨਾਨਕ ਸਾਹਿਬ ਦਾ ਜਨੇਊ ਪ੍ਰਤੀ ਜਿਹੜਾ ਸੀ ਉਹਨਾਂ ਦਾ ਸੋਚ ਸੀਗੀ
ਉਹ ਆਪ ਜੀ ਉਹਨਾਂ ਦੀ ਬਾਣੀ ਦੇ ਵਿੱਚੋਂ ਹੀ ਆਸਾ ਦੀ ਵਾਪਸੀ ਲੱਗ ਜਾਂਦਾ ਪਤਾ ਜੀ। ਉਹਨਾਂ ਨੇ ਜਨੇਊ ਪਾਉਣ ਤੋਂ ਮਨਾ ਨਹੀਂ ਕੀਤਾ, ਉਹਨਾਂ ਨੇ ਧਾਗੇ ਦੇ ਜਨੇਊ ਜਿਹੜਾ ਨਾ ਉਹਦੀ ਸੱਚ ਦੱਸਿਆ ਵੀ ਇਹ ਤਾਂ ਜਲ ਵੀ ਜਾਣਾ, ਇਹ ਖਰਾਬ ਵੀ ਹੋ ਜਾਣਾ, ਇਹਨੂੰ ਮੈਲ ਵੀ ਲੱਗ ਜਾਣੀ ਹੈ, ਟੁੱਟ ਵੀ ਜਾਣਾ। ਉਹਨਾਂ ਨੇ ਜਿਹੜਾ ਜਨੇਊ ਪੰਡਿਤ ਜੀ ਤੋਂ ਮੰਗਿਆ ਸੀ ਨਾ ਉਹ ਅਗਿਆਨੀ, ਉੱਥੇ ਗੱਲ ਅਗਿਆਨਤਾ ਦੀ ਸੀ, ਲੋਕਾਂ ਨੂੰ ਗੁੰਮਰਾਹ ਕਰਨ ਦੀ ਸੀ। ਦਿਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ, ਇਹ ਜਨੇਊ ਜੀ ਕਾ ਹੈ ਤਾਂ ਪਾਉਂਦੇ। ਹੁਣ ਗੱਲ ਤਾਂ ਉਹਨਾਂ ਨੇ ਕਿਹਾ ਜੇ ਹੈਗਾ ਤਾਂ ਭਾਈ ਪਾ ਦੇ, ਤੇ ਪੰਡਿਤ ਜੀ ਕੋਲ ਹੈ ਨੀ ਸੀ ਜੀ, ਪਾਉਣਾ ਕੀ ਸੀ, ਇਹ ਤਾਂ ਸਲੇਹੂ ਅੰਦਰ ਪੈਣ ਵਾਲਾ ਆ। ਤੇ ਦੂਜੇ ਪਾਸੇ ਉਹ ਅਗਿਆਨਤਾ ਸੀ, ਗੁਰੂ ਸਾਹਿਬ ਨੇ ਕਿਹਾ ਜਿਹੜਾ ਤੂੰ ਧਾਗਾ ਪਾਈ ਜਾਣਾ ਇਹ ਕੋਈ ਇਹ ਸਰੀਰ ਵੀ ਨੀ ਰਹਿਣ ਵਾਲਾ, ਇਹ ਕੋਈ ਜੀਵਨ ਨੂੰ ਪਵਿੱਤਰ ਕਰਨ ਵਾਲਾ ਨਹੀਂ, ਪਵਿੱਤਰ ਕਰਨ ਨੂੰ ਸੱਚ ਹੈਗਾ, ਦਿਆ ਹੈਗੀ ਆ, ਹਾਂਜੀ ਸੰਤੋਖ ਹੈਗਾ ਆ, ਸਰੀਰਕ ਇੰਦਰੀਆਂ ਨੂੰ ਕਾਬੂ ਚ ਕਰਕੇ ਜਤੀ ਰਹਿਣਾ, ਇਹ ਇਹ ਅਸਲ ਜਿਹੜਾ ਆ ਇਹ ਜਨੇਊ ਹੈ। ਤੇ ਪਰ ਉਹ ਜੀਵਨ ਦੇ ਵਿੱਚ ਬਦਲਾਵ ਦੀ ਗੱਲ ਗੁਰੂ ਨਾਨਕ ਨੇ ਕੀਤੀ ਹੈ, ਔਰ ਇਹ ਸਾਰੀਆਂ ਗੱਲਾਂ ਸਾਡੇ ਲਈ ਹੁਕਮ ਹੈਗੇ ਨੇ, ਜਗ੍ਹਾ ਜਗ੍ਹਾ ਦਰਜ ਹੈ ਕਿ ਤੁਸੀਂ ਸੱਚ ਦਾ ਪਹਿਰਾ ਦੇਣਾ, ਸੰਤੋਖ ਤੇ ਰਹਿਣਾ। ਤੇ ਇਹ ਜੇ ਧਰਤੀ ਕਿਹਦੇ ਸਾਰੇ ਕਰੀਏ, ਧੌਲ ਧਰਮ ਦਿਆ ਕਾ ਪੂਤ ਸੰਤੋਖ ਥਾਪ ਰੱਖਿਆ ਜਿਨ ਸੂਤ, ਇਹ ਵੀ ਸੰਤੋਖ ਦੇ ਉੱਤੇ ਖੜੀ ਹੈ। ਤੇ ਲੇਕਿਨ ਜਿੱਥੇ ਹੁਣ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਸੀ, ਉਹ ਜ਼ੁਲਮ ਦੇ ਖਿਲਾਫ ਸੀ, ਉੱਥੇ ਅਗਿਆਨਤਾ ਨਹੀਂ ਸੀ, ਉਹ ਜ਼ਾਵਰ ਸੀ। ਇਫਤਿਖਾਰ ਖਾਨ ਜਿਹੜਾ ਜੰਮੂ ਕਸ਼ਮੀਰ ਦਾ ਗਵਰਨਰ ਸੀ, ਉਸ ਵੇਲੇ ਗਵਰਨਰ ਸੀ ਕਸ਼ਮੀਰ ਦਾ, ਉਹ ਔਰੰਗਜ਼ੇਬ ਦੇ ਹੁਕਮ ਦੇ ਉੱਤੇ ਲੋਕਾਂ ਦੇ ਜਨੇਊ ਲਾ ਰਿਹਾ ਸੀ ਜੀ। ਤੇ ਜਦੋਂ ਇਹ ਪੰਡਿਤ ਕਿਰਪਾ ਰਾਮ ਜੀ ਸਾਰੇ ਚੱਲ ਕੇ ਆਏ ਤੇ ਗੁਰੂ ਸਾਹਿਬ ਦੇ ਪੇਸ਼ ਹੋਏ ਚੱਕ ਨਾਨਕੀ, ਤੇ ਚੱਕ ਨਾਨਕੀ ਚ ਗੁਰੂ ਸਾਹਿਬ ਨੇ ਇਹ ਫੈਸਲਾ ਕੀਤਾ ਕਿ ਵਾਕਈ ਸਾਨੂੰ ਮੈਨੂੰ ਚੱਲਣ ਇੱਕ ਜਿਹੜਾ ਮਹਾਨ ਵਿਅਕਤੀ ਨੂੰ ਇਹਦੀ ਦੇਣੀ ਪੈਣੀ ਹੈ ਆਪਣੀ ਸ਼ਹੀਦੀ, ਤੇ ਮੈਂ ਉਹਦੇ ਲਈ ਤਿਆਰ ਹੈਗਾ। ਉੱਥੋਂ ਪਹਿਲਾਂ ਜਾਣ ਤੋਂ ਪਹਿਲਾਂ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਉਹਨਾਂ ਨੇ ਗੁਰਤਾ ਗੱਦੀ ਦੀ ਬਖਸ਼ਿਸ਼ ਕਰ ਦਿੱਤੀ ਸੀਗੀ। ਜਦੋਂ ਜੇ ਦੇਖਿਆ ਜਾਵੇ ਇਤਿਹਾਸ ਦੇ ਵਿੱਚ ਤਕਰੀਬਨ ਇੱਕ ਮਹੀਨੇ ਦਾ ਸਮੇਂ ਤੋਂ ਬਾਅਦ ਅਨੰਦਪੁਰ ਸਾਹਿਬ ਤੋਂ ਗੁਰੂ ਸਾਹਿਬ ਗਏ ਆ। ਤੇ ਅਸੀਂ ਕਿਉਂਕਿ ਸਿੱਖਾਂ ਨੂੰ ਆਦਤ ਨਹੀਂ ਹੈਗੀ ਰਿਸਰਚ ਕਰਨ ਦੀ, ਅਸੀਂ ਇਸ ਪਾਸੇ ਵੀ ਨੀ ਕੀਤਾ ਕਿ ਚੱਕ ਨਾਨਕੀ ਜਿਹੜਾ ਉਹਨਾਂ ਨੇ ਆਪਣੀ ਮਾਤਾ ਦੇ ਨਾਮ ਤੇ ਪਿੰਡ ਵਸਾਇਆ ਸੀ ਉਹ ਵੀ ਅਸੀਂ ਮਟੇ ਦਿੱਤਾ, ਕਿਉਂਕਿ ਅਨੰਦਪੁਰ ਸਾਹਿਬ ਦਾ ਇੱਕ ਵੱਖਰਾ ਸ਼ਹਿਰ ਬਣਿਆ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇਹਦੀ ਨੀਂਹ ਪੱਥਰ ਰੱਖੀ ਸੀ, ਮੋੜੀ ਰੱਖੀ ਸੀ ਜੀ। ਉਹ ਉਹਨਾਂ ਨੇ ਮੈਂ ਵੀ ਇਹਦੇ ਰਿਸਰਚ ਕਰ ਰਿਹਾ ਸੀ ਕਿ ਕੋਈ ਵਿਅਕਤੀ ਆਪਣੀ ਦਾਦੀ ਦੇ ਨਾਂ ਦਾ ਸ਼ਹਿਰ ਖਤਮ ਕਰ ਦੇਗਾ। ਤੇ ਉੱਥੇ ਚੱਕ ਪਿੰਡ ਅੱਜ ਵੀ ਹੈਗਾ ਅਨੰਦਪੁਰ ਸਾਹਿਬ ਦੇ ਨਾਲ ਜੀ, ਤੇ ਉਹਦੇ ਨਾਲ ਉਹ ਨਾਨਕੀ ਹਟ ਗਿਆ। ਮੈਂ ਗਵਰਨਮੈਂਟ ਨੂੰ ਵੀ ਲਿਖੇ ਭੇਜਿਆ ਕਿ ਇਹ ਤੁਸੀਂ ਚੱਕ ਨਾਨਕੀ ਜਿਹੜਾ ਇਹਨੂੰ ਦੁਬਾਰਾ ਰਿਵਾਈਵ ਕਰੋ ਤਾਂ ਕਿ ਸਾਡੀ ਹਿਸਟਰੀ ਰਿਵਾਈਵ ਹੁੰਦੀ ਹੈ। ਗੁਰੂ ਸਾਹਿਬ ਨੇ ਚੱਕ ਨਾਨਕੀ ਵਸਾਇਆ ਸੀ, ਚੱਕ ਨਾਨਕੀ ਖਤਮ ਨਹੀਂ ਹੋਣਾ ਚਾਹੀਦਾ। ਸੋ ਗੁਰੂ ਸਾਹਿਬ ਦਾ ਜਿਹੜਾ ਜਨੇਊ ਦੀ ਰਾਖੀ ਲਈ ਆਉਣਾ ਉਹ ਜ਼ਾਵਰ ਦੇ ਖਿਲਾਫ਼ ਸੀ, ਜ਼ੁਲਮ ਦੇ ਖਿਲਾਫ਼ ਸੀ। ਉਹ ਜਿਹੜਾ ਸ਼ਬਦ ਹੈ ਨਾ ਜੀ ਸਿੱਖੀ ਦਾ, ਕਿ ਗੁਰੂ ਨਾਨਕ ਦਾ ਹੀ ਫਲਸਫਾ ਸਾਰੀ ਜਗ੍ਹਾ ਚੱਲਦਾ ਰਿਹਾ, ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਸ਼ ਖਾਏ। ਇਸੇ ਨੂੰ ਹੀ ਅੱਗੇ ਤੋਰਿਆ ਗਿਆ। ਤੇ ਗੁਰੂ ਸਾਹਿਬ ਨੇ ਵੀ ਅੱਗੇ ਗੱਲ ਕੀਤੀ ਹੈ, ਪੈ ਕਾ ਹੋ ਗੋ ਦੇਤ ਮੈਂ ਨੈ ਪੈਮਾਨ ਤਾਨ ਕਹੁ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਵਖਾਨ। ਪਹਿਲੇ ਨਾਨਕ ਨੇ ਅਗਿਆਨੀ ਪੰਡਿਤ ਨੂੰ ਮਨਾ ਕਰਤਾ ਸੀ ਕਿ ਤੇਰਾ ਜਨੇਊ ਸੱਚ ਤੇ ਆਧਾਰਿਤ ਨੀ। ਜਿਹੜਾ ਜਦੋਂ ਜ਼ਾਵਰ ਆਇਆ ਤੇ ਫਿਰ ਜਿਹੜੀ ਹੈ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਏ ਸਭ ਨਾ ਕੀ ਰੇਣਕਾ ਤੋਂ ਆਓ ਹਮਾਰੇ ਪਾਸ। ਗੁਰੂ ਅਰਜਨ ਦੇਵ ਸਾਹਿਬ ਦੇ ਪੋਤਰੇ ਨੇ ਜਾ ਕੇ ਅੱਗੇ ਸ਼ਹਾਦਤ ਦਿੱਤੀ ਹੈ ਤੇ ਸਿੱਖਾਂ ਦਾ ਨਾਮ ਰੋਸ਼ਨ ਕੀਤਾ, ਸਿੱਖੀ ਲਈ ਇੱਕ ਨਵੀਂ ਮਿਸਾਲ ਪੇਸ਼ ਕੀਤੀ ਹੈ, ਜਿਹੜੀ ਅੱਜ ਵੀ ਆਪਣੇ ਦੇਸ਼ ਵਾਸਤੇ ਆਪਣੇ ਕੌਮ ਵਾਸਤੇ ਜਿੱਥੇ ਵੀ ਕੋਈ ਸਿੱਖ ਹੈਗਾ ਸੇਵਾ ਤੇ ਕੁਰਬਾਨੀ ਦੇ ਲਈ ਕੋਸ਼ਿਸ਼ ਕਰਦਾ ਹੈ ਕਿ ਮੈਂ ਸਮਾਜ ਦੇ ਸੇਵਾਦਾਰ ਦੇ ਰੂਪ ਦੇ ਵਿੱਚ ਅੱਗੇ ਵਧਾਂ ਜਿਵੇਂ ਕੋਰੋਨਾ ਚ ਅਸੀਂ ਕੰਮ ਕੀਤਾ ਜੀ। ਮਾਨ ਸਾਹਿਬ ਜੀ, ਇੱਕ ਹੋਰ ਪ੍ਰਸ਼ਨ ਮੇਰਾ ਖਿਆਲ ਹੈ ਜੇ ਤੁਸੀਂ ਉਹਦੇ ਉੱਪਰ ਵੀ ਟਿੱਪਣੀ ਦੇ ਸਕੋ, ਉਹ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਓਵਰ ਡਿਊ ਨੇ, ਤੇ ਮੇਰਾ ਖਿਆਲ ਹੈ ਉਹ ਸ਼ਾਇਦ ਹੋਮ ਮਿਨਿਸਟਰ ਸਾਹਿਬ ਦੀ ਪ੍ਰਵਿਊ ਦੇ ਵਿੱਚ
ਉਹ ਗੱਲ ਹੁੰਦੀ ਹੈ, ਲੇਕਿਨ ਉਹ ਇੱਕ ਉਸ ਮਜ਼ਹਬ ਦੇ ਵਿੱਚ ਮੰਨਣ ਵਾਲੇ ਜਿਹੜੇ ਲੋਕ ਨੇ, ਹੋਰ ਵੀ ਕਈ ਘਟਨਾਵਾਂ ਪਿਛਲੇ ਦਿਨਾਂ ਦੇ ਵਿੱਚ ਆਈਆਂ ਨੇ, ਮੈਂ ਉਹਦੇ ਵਿੱਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਉਹ PTC ਚੈਨਲ ਦੇ ਉੱਪਰ ਕਈ ਕੁਝ ਇਸ ਕਿਸਮ ਦੀਆਂ ਕੰਟਰੋਵਰਸੀ ਜਿਹੜੀਆਂ ਹੈਗੀਆਂ ਇਸ ਵੇਲੇ ਚੱਲ ਰਹੀਆਂ ਨੇ ਕਿ ਉਹਦਾ ਉਹਨਾਂ ਨੇ ਕੰਟਰੈਕਟ ਕਿਵੇਂ ਲਿਆ, ਉਹਦੇ ਵਿੱਚ ਵੀ ਕਈ ਕਿਸਮ ਦੀਆਂ ਜਿਹੜੀਆਂ ਹੈਗੀਆਂ ਨੇ ਇਲੀਗਲ ਗੱਲਾਂ ਜੀਆਂ ਨਜ਼ਰ ਆਉਂਦੀਆਂ ਪਈਆਂ ਨੇ, ਔਰ ਉਹਦੇ ਵਿੱਚ ਜੋ ਕੁਛ ਉੱਥੇ ਹੋ ਰਿਹਾ ਉਹ ਵੀ ਆਪਣੇ ਆਪ ਵਿੱਚ। ਲੇਕਿਨ ਉਹ ਮੈਂ ਤੁਹਾਡੇ ਕੋਲੋਂ SGPC ਦੀਆਂ ਇਲੈਕਸ਼ਨ ਦੇ ਸੰਬੰਧ ਵਿੱਚ, ਕਿਉਂਕਿ ਤੁਹਾਡਾ ਕਾਫੀ ਜਾਣਕਾਰੀ ਹੈ ਇਸ ਸਾਰੇ ਖੇਤਰ ਦੀ, ਮੇਰਾ ਖਿਆਲ ਸ਼ਾਇਦ ਤੁਸੀਂ ਉਹਦੇ ਪ੍ਰਤੀ ਆਪਣਾ ਜਿਹੜਾ ਵਿਊ ਹੈਗਾ ਜੇ ਦੇ ਸਕੋ ਤਾਂ ਮਿਹਰਬਾਨੀ ਹੋਏਗੀ ਜੀ। ਮਾਨਸਾ, ਜਿਹੜੀ ਲਾਸਟ SGPC ਇਲੈਕਸ਼ਨ ਹੋਈ ਹੈ ਨਾ ਜੀ, ਉਹ ਸਤੰਬਰ 2011 ਚ ਹੋਈ ਸੀ ਜੀ। ਸਤੰਬਰ 2011 ਤੋਂ ਪਹਿਲਾਂ ਪਿਛਲੀ ਇਲੈਕਸ਼ਨ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਕਿ ਸਹਿਕਾਰੀਆਂ ਤੋਂ ਬੋਰਡ ਦਾ ਅਧਿਕਾਰ ਲੈ ਲਿਆ ਜਾਵੇ। ਉਹਦੇ ਪਿੱਛੇ ਭਾਵਨਾ ਇੱਕ ਸੀ ਕਿ ਜਿਹੜਾ ਵੋਟ ਬੈਂਕ ਹੈ ਨਾ ਉਹਨੂੰ ਵੋਟਰ ਦੀ ਸੂਚੀ ਛੋਟੀ ਕਰਤੀ ਜਾਵੇ। ਜੇ ਆਪਾਂ ਇਤਿਹਾਸ ਵੱਲ ਝਾਤੀ ਮਾਰੀਏ 1925 ਤੋਂ ਲੈ ਕੇ ਕਦੇ ਵੀ ਸਹਿਜਧਾਰੀਆਂ ਨੇ ਪੰਥ ਦੇ ਖਿਲਾਫ਼ ਕੋਈ ਵੋਟ ਨਹੀਂ ਪਾਈ। ਠੀਕ, ਹਾਂਜੀ, ਉਹ ਵੀ ਗੁਰੂ ਸਾਹਿਬ ਨੂੰ ਮੰਨਣ ਵਾਲੇ ਸੀ, ਲੇਕਿਨ ਉਹ ਨੋਟੀਫਿਕੇਸ਼ਨ ਬਾਦਲ ਸਾਹਿਬ ਦੀ ਬੇਨਤੀ ਤੇ ਅਟਲ ਬਿਹਾਰੀ ਵਾਜਪਾਈ ਜੀ ਨੇ ਕਰ ਦਿੱਤਾ ਸੀ ਜੀ। ਉਹਦੇ ਕਿਉਂਕਿ ਨੋਟੀਫਿਕੇਸ਼ਨ ਜਿਹੜਾ ਹੈ ਇਹ ਪਾਰਲੀਮੈਂਟ ਵੱਲੋਂ ਰੈਕਟੀਫਾਈ ਹੋਣਾ ਚਾਹੀਦਾ, ਉਹ ਨੋਟੀਫਿਕੇਸ਼ਨ ਰੈਕਟੀਫਾਈ ਨਹੀਂ ਸੀ ਹੋਇਆ, ਇਸ ਕਰਕੇ ਇੱਕ ਗਰੁੱਪ ਸਹਿਕਾਰੀਆਂ ਦਾ ਸੁਪਰੀਮ ਕੋਰਟ ਚਲਾ ਗਿਆ, ਉਹਨੂੰ ਸਟੇ ਮਿਲ ਗਈ ਕਿ ਇਹ ਇਲੈਕਸ਼ਨ ਨਹੀਂ ਹੋਣਾ ਚਾਹੀਦਾ। ਜਦੋਂ 2014 ਚ ਮੋਦੀ ਸਾਹਿਬ ਦੀ ਗੌਰਮੈਂਟ ਦੁਬਾਰਾ ਆਈ ਸੁਪਰੀਮ ਕੋਰਟ ਚੱਲ, 2016 ਚ ਪਾਰਲੀਮੈਂਟ ਨੇ ਡਿਸਾਈਡ ਕਰਤਾ ਕਿ ਸਹਿਜਧਾਰੀ ਨੇ ਬਾਦਲ ਸਾਹਿਬ ਦੀ ਬੇਨਤੀ ਕਿ ਸਹਿਜਧਾਰੀ ਤੋਂ ਵੋਟ ਦਾ ਅਧਿਕਾਰ ਅਸੀਂ ਲੈ ਲਿਆ। ਉਸ ਤੋਂ ਬਾਅਦ ਜਿਹੜਾ ਉਹ ਸੁਪਰੀਮ ਕੋਰਟ ਨੇ ਉਹਨੂੰ ਕਿਹਾ ਕਿ ਇਨਫ੍ਰੈਕਚੁਅਸ ਹੋ ਗਈ ਹੈ, ਕਿਉਂਕਿ ਜਿਹੜਾ ਸੁਪਰੀਮ ਲੋਕ ਸਭਾ ਨੇ ਪਾਸ ਕਰਤਾ ਹੈ ਹੁਣ ਇਹਨੂੰ ਤੋੜਨ ਦੀ ਗੱਲ ਕੋਈ ਨਹੀਂ, ਤੇ ਉਹ ਜਿਹੜਾ ਇਲੈਕਸ਼ਨ ਤਾਂ ਉਦੋਂ ਹੀ ਹੋ ਜਾਣੀ ਚਾਹੀਦੀ ਸੀਗੀ ਜੀ, ਕਿਉਂਕਿ 5 ਸਾਲ ਪੂਰੇ ਹੋ ਚੁੱਕੇ ਸੀ 2016 ਤੱਕ। ਲੇਕਿਨ ਉਹਨਾਂ ਦਿਨਾਂ ਦੇ ਵਿੱਚ ਹੀ ਇੱਕ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ ਜੀ। ਇਹ ਉਹਦੀ ਸਰਕਾਰ ਨੇ ਆਪਣੇ ਦੀ ਸਰਦਾਰ ਭੁਪਿੰਦਰ ਚੌਧਰੀ ਭੁਪਿੰਦਰ ਸਿੰਘ ਹੁੱਡਾ ਦੀ ਸਰਕਾਰ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ ਦਿੱਤੀ। ਹੁਣ ਇਹ ਜਿਹੜੀ SGPC ਹੈ ਇਹਦੇ ਚ 11 ਮੈਂਬਰ ਹਰਿਆਣੇ ਚੋਂ ਇਲੈਕਟ ਹੁੰਦੇ ਆ, ਉਹ ਮੁਕਦਮਾ ਸੁਪਰੀਮ ਕੋਰਟ ਦੇ ਵਿੱਚ ਚੱਲ ਰਿਹਾ ਜੀ, ਤੇ ਜਦੋਂ ਤੱਕ ਉਹਦਾ ਫੈਸਲਾ ਨਹੀਂ ਹੁੰਦਾ ਹਰਿਆਣੇ ਚ ਇਲੈਕਸ਼ਨ ਹੋ ਨਹੀਂ ਸਕਦੇ। ਅੱਛਾ, ਤਾਂ ਗੌਰਮੈਂਟ ਨੇ ਜਸਟਿਸ ਆਸ਼ਰ ਸਾਰੋ ਨੂੰ ਗੁਰਦੁਆਰਾ ਇਲੈਕਸ਼ਨ ਕਮਿਸ਼ਨਰ ਨਿਯੁਕਤ ਕਰ ਦਿੱਤਾ ਚੰਡੀਗੜ੍ਹ। ਪੰਜਾਬ ਦੀ ਸਰਕਾਰ ਨੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਦੇਣੀਆਂ, ਪ੍ਰੋਸੈਸ ਕੇਂਦਰ ਸਰਕਾਰ ਵੱਲੋਂ ਸ਼ੁਰੂ ਹੈ, ਪੰਜਾਬ ਦੀ ਸਰਕਾਰ ਵੱਲੋਂ ਢਿੱਲਾ, ਤੇ ਕਿਉਂਕਿ ਉਹਨਾਂ ਨੂੰ ਸਾਰਾ ਸਾਰੋ ਸਾਹਿਬ ਨੂੰ ਅੱਗੇ ਕੰਮ ਨਵੀਂ ਵੋਟਰ ਲਿਸਟ ਬਣਨੀ ਹੋਰ ਬਣਨਾ ਇਹ ਲੰਬਾ ਕੰਮ ਹੈ। ਲੇਕਿਨ ਜਦੋਂ ਤੱਕ ਸੁਪਰੀਮ ਕੋਰਟ ਦੇ ਵਿੱਚ ਹਰਿਆਣਾ ਕਮੇਟੀ ਦਾ ਫੈਸਲਾ ਨਹੀਂ ਹੁੰਦਾ, ਇੱਕ ਤਾਂ ਉਹ ਮਸਲਾ ਉਦੋਂ ਤੱਕ ਲੀਗਲੀ ਇਹਦੇ ਤੇ ਸਟੇ ਹੀ ਸਮਝੋ ਵੀ ਇਲੈਕਸ਼ਨ ਨਹੀਂ ਹੋ ਸਕਦਾ ਜਿਹੜਾ ਜਾਏਗਾ, ਕਿਉਂਕਿ ਆਲਰੇਡੀ ਹਰਿਆਣਾ ਕਮੇਟੀ ਦਾ ਇਹ ਹੈ ਉੱਥੇ 2 ਕਮੇਟੀਆਂ ਕੰਮ ਕਰਦੀਆਂ, ਜਿਹੜੇ ਗੁਰਦੁਆਰਿਆਂ ਤੇ ਹਰਿਆਣਾ ਕਮੇਟੀ ਬਲਜੀਤ ਸਿੰਘ ਦਾਦੂਵਾਲ ਹੋਰਾਂ ਨੇ ਕਬਜ਼ਾ ਕਰ ਲਿਆ ਸੀ ਉੱਥੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਤੇ ਜਿਹੜੇ ਨਹੀਂ ਹੋਏ ਉੱਥੇ SCPC ਹੈ, ਤੇ ਪੁਰਾਣਾ ਉਹ ਐਕਟ ਦੇ ਤਹਿਤ SCPC ਚਾਹੁੰਦਾ। ਇਹ ਵੱਡੀ ਕੰਟਰੋਵਰਸੀ ਹੈ। ਦੂਜੀ ਹੈ ਕਿ ਸਹਿਜਧਾਰੀਆਂ ਦਾ ਮਸਲਾ ਵੀ ਹਲੇ ਸੁਪਰੀਮ ਕੋਰਟ ਚ ਪਿਆ, ਜਿਹੜਾ ਬਹਿ ਕੇ ਹੀ ਹੱਲ ਹੋਣੇ ਚਾਹੀਦੇ ਸੀ, ਲੇਕਿਨ ਜਿਵੇਂ ਆਪ ਜੀ ਕਹਿ ਰਹੇ ਹੋ ਸਾਡੀ ਬਦਕਿਸਮਤੀ ਹੈ ਸਿੱਖ ਕੌਮ ਉਹ ਪੁਰਾਣੇ ਮਤੇ ਪਾਸ ਕਰਨ ਜੋ ਕਿ ਰਾਹ ਛੱਡ ਗਈ ਹੈ ਕਿ ਅਸੀਂ ਆਪਣੇ ਮਸਲੇ ਆਪ ਬਹਿ ਕੇ ਹੱਲ ਕਰੀਏ, ਅਸੀਂ ਡਿਸੀਜ਼ਨ ਲਈਏ ਕਿ ਇਹ ਜਿਹੜਾ ਆ ਅਸੀਂ SGPC ਦਾ ਇਲੈਕਸ਼ਨ ਕਰਾਉਣਾ। ਪਹਿਲਾਂ 3 ਸਾਲ ਬਾਅਦ ਹੁੰਦਾ ਸੀ, ਫਿਰ ਇਹਨਾਂ ਨੇ 5 ਸਾਲ ਬਾਅਦ ਕਰ ਦਿੱਤਾ। ਪਹਿਲਾਂ 99% ਜਿਹੜੀਆਂ ਕਮੇਟੀਆਂ ਸੀ ਉਹ ਲੋਕਲ ਹੁੰਦੀਆਂ ਸੀ, ਹੁਣ ਜਿਹੜੀ ਕੋਸ਼ਿਸ਼ ਹੋ ਗਈ ਹੈ ਕਿ ਅਸੀਂ ਸਾਰੇ ਗੁਰਦੁਆਰੇ ਸਿੱਧੇ SGPC ਦੇ ਅੰਡਰ ਲੈ ਲਈਏ। ਇਤਿਹਾਸ ਨੇ ਉਹ ਸਮਾਂ ਵੀ ਦੇਖਿਆ ਜਦੋਂ ਹਰਿਮੰਦਰ ਸਾਹਿਬ ਦਾ ਪ੍ਰਬੰਧ ਲੋਕਲ ਕਮੇਟੀ ਕੋਲ ਹੁੰਦਾ ਸੀ
ਤੇ SCPC ਨੂੰ ਰੋਕਣ ਲਈ ਉਹਨਾਂ ਨੇ ਇੱਕ ਵਾਰੀ ਉੱਥੇ ਟਾਰ ਵੀ ਲਾਤੀ ਸੀ ਕਿ ਸਾਡੇ ਕੰਮ ਚ ਇੰਟਰਫੀਅਰ ਨਾ ਕਰ। ਸੋ ਇਲੈਕਸ਼ਨ ਦਾ ਹੋਣਾ ਹੈ, ਲੇਕਿਨ ਆ ਲੀਗਲ ਜਿਹੜੀਆਂ ਦੋਵੇਂ ਹੈਗੀਆਂ ਕੰਪਲੀਕੇਸ਼ਨ ਪਲੱਸ ਇਹ ਬਹਿ ਕੇ ਹੱਲ ਨਾ ਕਰਨ ਕਰਕੇ ਇਹਨੂੰ ਸਰਕਾਰ ਦੀ ਮਜਬੂਰੀ ਹੈ ਕਿ ਕੋਈ ਨੋਟੀਫਿਕੇਸ਼ਨ ਡੇਟ ਜਿਹੜੀ ਹੈ ਅਨਾਊਂਸ ਨਹੀਂ ਹੋ ਸਕਦੀ, ਬਟ ਦੀ ਪ੍ਰੋਸੈਸ ਆਫ ਵੋਟਰ ਜਿਹੜਾ ਆ ਉਹਨੂੰ ਵੋਟ ਜਿਹੜੇ ਆਈਡੈਂਟੀਫਾਈ ਕਰਕੇ ਵੋਟਰ ਲਿਸਟ ਬਣੇ ਉਹਦੇ ਲਈ ਵੀ ਹੈਗਾ, ਤੇ ਅਸੀਂ ਹੁਣ ਕੋਸ਼ਿਸ਼ ਕਰਾਂਗੇ ਕਿ ਇਹ ਬੈਟਰ ਢੰਗ ਨਾਲ ਹੋ ਜਾਵੇ। ਅੱਗੇ ਤਾਂ ਜਿਹੜੇ ਹੈ ਨਾ SCPC ਮੈਂਬਰ ਹੀ ਆਪਣੇ ਬੰਦੇ ਦੀਆਂ ਵੋਟਾਂ ਵੋਟਾਂ ਬਣਾ ਲੈਂਦੇ ਆ ਤੇ ਹੋਰਾਂ ਦੀਆਂ ਵੋਟਾਂ ਬਣਦੀਆਂ ਨੀ, ਹਰ ਸਿੱਖ ਦੀ ਨੀ ਬਣਦੀ। ਸੋ ਉਹਦੇ ਲਈ ਵੀ ਯਤਨ ਕਰਾਂਗੇ ਕਿ ਹਰ ਸਿੱਖ ਵੋਟਰ ਬਣ ਸਕੇ। ਔਰ ਉਹਦੇ ਵਿਚ ਇਹ ਵੀ ਬਹੁਤ ਸੁਣਨ ਨੂੰ ਆਉਂਦਾ ਵੀ ਜਿਹੜੇ ਲੋਕਾਂ ਨੂੰ ਇਹ ਸਮਝਦੇ ਨੇ ਵੀ ਸਾਨੂੰ ਜਿਨ੍ਹਾਂ ਨੇ ਵੋਟ ਸਾਨੂੰ ਨਹੀਂ ਪਾਉਣੀ ਉਹਨਾਂ ਦੀਆਂ ਲਿਸਟਾਂ ਜਿਹੜੀਆਂ ਹੈਗੀਆਂ ਨੇ ਉਸ ਵੋਟਰ ਲਿਸਟ ਦੇ ਵਿਚੋਂ ਉਹਨਾਂ ਦੇ ਨਾਮ ਜਿਹੜੇ ਹੈਗੇ ਆ ਗਾਇਬ ਹੋ ਜਾਂਦੇ ਨੇ ਤੇ ਉਹ ਹੁਣ ਜਿਹੜਾ ਕੋਈ ਵਿਅਕਤੀ ਉੱਥੇ ਵੋਟ ਪਾਉਣ ਗਿਆ ਉਸ ਵੇਲੇ ਉਹਨੂੰ ਦੱਸਿਆ ਜਾਂਦਾ ਵੀ ਤੂੰ ਵੋਟ ਪਾ ਨਹੀਂ ਸਕਦਾ, ਜਿੱਥੇ ਉਹਦੀ ਫਰਸਟ੍ਰੇਸ਼ਨ ਹੈ ਉਹ ਇੱਕ ਪਾਸੇ। ਦੂਸਰਾ ਇਹ ਵੀ ਹੈ ਵੀ ਵਾਕਈ ਜਿਵੇਂ ਤੁਸੀਂ ਪਹਿਲਾਂ ਵੀ ਇੰਡੀਕੇਟ ਕੀਤਾ ਹੈਗਾ ਵੀ ਸ਼ਾਇਦ ਉਹ ਪਰਟੀਕੁਲਰ ਜਿਹੜਾ ਗਰੁੱਪ ਹੈ ਉਹਦੀ ਦਿਲਚਸਪੀ ਇਹ ਹੈ ਕਿ ਉਹ ਆਈਡੀਅਲ ਸ਼ਾਇਦ ਕੋਈ ਟਾਈਮ ਵਿੱਚ ਸੋਚਦੇ ਹੋਣਗੇ, ਇਸ ਵੇਲੇ ਸ਼ਾਇਦ ਉਹਨਾਂ ਨੂੰ ਲੱਗਦਾ ਹੋਣਾ ਵੀ ਜੇ ਇਲੈਕਸ਼ਨਾਂ ਹੋ ਜਾਣ ਤਾਂ ਸ਼ਾਇਦ ਉਹਨਾਂ ਦੇ ਗਰੁੱਪ ਦੀ ਉਹਦੇ ਵਿੱਚ ਪ੍ਰਭੂਸੱਤਾ ਜਿਹੜੀ ਹੈਗੀ ਉਹ ਨਹੀਂ ਬਣ ਸਕੂਗੀ ਵਗੈਰਾ ਵਗੈਰਾ ਕੁਛ ਵੀ। ਪਰ ਇਹੋ ਜਿਹੀਆਂ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਆਉਂਦੀਆਂ ਜ਼ਰੂਰ ਨੇ ਔਰ ਲੋਕ ਉਸਦਾ ਨੋਟਿਸ ਵੀ ਲੈਂਦੇ ਨੇ। ਇੱਕ ਹੋਰ ਪ੍ਰਸ਼ਨ ਲਾਲਪੁਰਾ ਸਾਹਿਬ, ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀਆਂ ਸੁਣਿਆ ਵੀ ਸਜਾਵਾਂ ਸਾਰਿਆਂ ਦੀਆਂ ਖਤਮ ਹੋ ਚੁੱਕੀਆਂ ਨੇ ਪਰ ਉਹਨਾਂ ਦੀ ਰਿਹਾਈਆਂ ਨਹੀਂ ਹੋ ਰਹੀਆਂ, ਉਹਦੇ ਬਾਰੇ ਕੁਛ ਗਰੁੱਪ ਕੁਛ ਚਿਰ ਕੁਛ ਐਕਟਿਵਲੀ ਕੰਮ ਕਰਦੇ ਨੇ, ਫਿਰ ਉਸ ਤੋਂ ਬਾਅਦ ਜਿਵੇਂ ਆ ਹੁਣ ਇਲੈਕਸ਼ਨਾਂ ਸੀਗੀਆਂ ਉਸ ਵੇਲੇ ਤੱਕ ਤਾਂ ਉਹ ਬਹੁਤ ਵੱਡੇ ਪੱਧਰ ਤੱਕ ਉਹ ਗੱਲਾਂ ਜਿਹੜੀਆਂ ਆਉਂਦੀਆਂ ਰਹੀਆਂ ਪਰ ਉਸ ਤੋਂ ਬਾਅਦ ਫਿਰ ਜਿਹੜਾ ਹੈਗਾ ਉਹ ਸਭ ਖਾਮੋਸ਼ੀ ਹੋ ਜਾਂਦੀ ਹੈ, ਕੀ ਕਹੋਗੇ? ਦੇਖੋ ਮਾਨ ਸਾਹਿਬ, ਇਹ ਇੱਕ ਜਿਹੜੇ ਬੰਦਿਆਂ ਨੇ ਅੰਦਰ ਦੀ ਟਾਡਾ ਅਰੈਸਟ ਹੋਏ ਸੀ ਔਰ ਉਹਨਾਂ ਦੀਆਂ ਸਜਾਵਾਂ ਪੂਰੀਆਂ ਹੋ ਚੁੱਕੀਆਂ ਨੇ ਦੂਜੀ ਬਾਰੇ, ਉਹਨਾਂ ਦੇ ਦਿਆਂ ਤੇ ਤਰਸ ਦੇ ਆਧਾਰ ਤੇ ਉਹਨਾਂ ਨੂੰ ਉਹ ਜਿਹੜੀਆਂ ਟਾਡਾ ਪ੍ਰੋਵੀਜ਼ਨ ਨੂੰ ਪਾਸੇ ਕਰਕੇ ਉਹਨਾਂ ਦੀ ਰਿਹਾਈ ਹੋ ਜਾਣੀ ਚਾਹੀਦੀ ਹੈ, ਉਹਦੇ ਲਈ ਅਸੀਂ ਵੀ ਯਤਨਸ਼ੀਲ ਹੈ। ਲੇਕਿਨ ਮੈਂ ਜੋ ਕਿਉਂਕਿ ਮੈਂ ਵੀ ਇਹਨੂੰ ਡੀਲ ਕਰ ਰਿਹਾ, ਕਈ ਲੰਬਾ ਪ੍ਰੋਸੈਸ ਹੁੰਦਾ ਸਾਰੀ ਇਨਫੋਰਮੇਸ਼ਨ ਲੈਣੀ, ਕਈ ਗੱਲ ਕਰ ਰਹੀ, ਮੈਨੂੰ ਬੜਾ ਦੁੱਖ ਨਾਲ ਕਹਿਣਾ ਪੈ ਰਿਹਾ ਜਿੰਨਾ ਚਰਚਾ ਅਖਬਾਰੀ ਹੈ ਨਾ ਉਹਨਾਂ ਔਨ ਗਰਾਊਂਡ ਹੈ ਨੀ। ਜੀ ਜੀ, ਕੱਲ ਵੀ ਮੈਨੂੰ ਕੋਈ ਬੰਦਾ ਕਹਿ ਰਿਹਾ ਸੀ ਚੰਡੀਗੜ੍ਹ ਤੋਂ ਆਇਆ ਵਕੀਲ ਸਾਹਿਬ ਸੀ ਕੋਈ, ਕਿ ਅਸੀਂ ਜੀ ਉਹ ਇਹ ਕੇਸ ਚੁੱਕਣਾ ਚਾਹੁੰਦੇ ਹਾਂ ਤੇ ਤੁਸੀਂ ਨਾ ਸਾਡੇ ਨਾਲ ਮਦਦ ਕਰੋ। ਮੈਂ ਕਿਹਾ ਆ ਜਾਓ, ਕੋਈ ਗੱਲ ਨੀ, ਅਸੀਂ ਤਾਂ ਆਲਰੇਡੀ ਲੱਗੇ ਹੋਏ ਹਾਂ, ਵੀ ਹੈਵ ਟੂ ਪ੍ਰੋਵਾਈਡ ਆਲ ਦੀ ਇਨਫੋਰਮੇਸ਼ਨ ਟੂ ਦੀ ਗਵਰਨਮੈਂਟ, ਅਸੀਂ ਲੈ ਕੇ ਉਹਨੂੰ ਕਰਦੇ ਹਾਂ। ਤੇ ਜਿਹੜੇ SCPC ਨੇ ਵੀ ਮਤਾ ਹੀ ਪਾਇਆ ਤੇ ਮਤੇ ਤਾਂ ਇਹਨਾਂ ਨੇ 1947 ਤੋਂ ਪਾ ਰਹੇ ਆ ਵੀ ਆਲ ਇੰਡੀਆ ਗੁਰਦੁਆਰਾ ਐਕਟ ਬਣਾਇਆ ਜਾਵੇ। ਜਦੋਂ 1999 ਚ ਆਲ ਇੰਡੀਆ ਗੁਰਦੁਆਰਾ ਐਕਟ ਬਣਿਆ ਤੇ 98 ਦੇ ਵਿਚ ਬਣ ਕੇ ਇਹਨਾਂ ਕੋਲ ਗਿਆ ਤੇ ਉਹਦੇ ਚ ਕਿਸੇ ਨੇ ਬਾਦਲ ਸਾਹਿਬ ਨੂੰ ਕਹਿ ਦਿੱਤਾ ਕਿ ਪੰਜਾਬ ਦਾ ਜਿਹੜਾ ਆ ਇਹਦੇ ਤੇ ਉੱਤੇ ਕਬਜ਼ਾ ਖਤਮ ਹੋ ਜਾਣਾ SCPC ਤੋਂ ਜੇ ਆਲ ਇੰਡੀਆ ਗੁਰਦੁਆਰਾ ਐਕਟ ਬਣ ਗਿਆ, ਤੇ ਉਹਨਾਂ ਨੇ ਉੱਥੇ ਹੀ ਬੰਦ ਕਰਤਾ। ਤੇ ਮੇਰੀ ਇੱਕ ਦਿਨ ਗੱਲ ਕਰ ਰਿਹਾ ਸੀਗਾ ਕਿ ਬਾਹਰ ਦੇ ਬੈਠੇ ਸਿੱਖਾਂ ਨੂੰ ਜਿਵੇਂ ਹਰਿਆਣੇ ਦਾ ਦੇ ਵਿਚ 12 ਲੱਖ ਤੋਂ ਜ਼ਿਆਦਾ ਸਿੱਖ ਹੈ, ਉੱਤਰ ਪ੍ਰਦੇਸ਼ ਦੇ ਵਿਚ 10 ਲੱਖ ਤੋਂ ਜ਼ਿਆਦਾ ਸਿੱਖ ਹੈਗੇ ਆ, ਰਾਜਸਥਾਨ ਦੇ ਵਿਚ ਜ਼ਿਆਦਾ 10-15 ਲੱਖ ਸਿੱਖ ਹੈਗੇ ਆ। ਆਪਾਂ ਇਹਨਾਂ ਸਾਰਿਆਂ ਨੂੰ ਇੱਕ ਪੰਥ ਦੇ ਨਾਲ ਜੇ ਜੋੜਨ ਵਾਲੀ ਗੱਲ ਹੈ ਤੇ ਉਹ ਪੁਰਾਣਾ ਜਿਹੜੀ ਕਮੇਟੀ ਹੈ, ਪੁਰਾਣਾ ਜਿਹੜਾ ਤੁਹਾਡਾ ਐਕਟ ਹੈਗਾ ਆਲ ਇੰਡੀਆ ਸਿੱਖ ਗੁਰਦੁਆਰਾ ਐਕਟ, ਉਹਨੂੰ ਰਿਵਾਈਵ ਕਰਨਾ ਚਾਹੀਦਾ, ਉਹਦੇ ਤੇ ਵੀ ਕੰਮ ਹੋਣਾ ਚਾਹੀਦਾ ਤਾਂ ਕਿ ਸਾਰੇ ਸਿੱਖਾਂ ਨੂੰ ਜੋੜ ਕੇ ਅਸੀਂ ਇੱਕ ਸੂਤਰ ਦੇ ਵਿਚ ਇਕੱਠੇ ਤਾਂ ਕਰ ਸਕੀਏ। ਇੱਕ ਮੈਸਿਵ ਐਕਸਰਸਾਈਜ਼ ਹੈ, ਲੇਕਿਨ ਇਹਦੇ ਚ ਵੀ ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਹੈ, ਕਾਲਜਾਂ ਦੀ ਗੱਲਾਂ ਨੇ, ਰਾਜਨੀਤੀ ਗੱਲਾਂ ਆ, ਅਖਬਾਰੀ ਚਰਚੇ ਆ, ਲੇਕਿਨ ਜੇ ਪੁੱਛੋ ਕਿ ਕਿਸੇ ਨੇ ਆ ਕੇ ਅੰਮ੍ਰਿਤਸਰ ਤਾਂ ਗੱਲ ਕਰ ਜਾਂਦੇ ਆ, ਕੋਈ ਡੈਪੂਟੇਸ਼ਨ ਪ੍ਰਧਾਨ ਮੰਤਰੀ ਜੀ ਨੂੰ ਮਿਲਿਆ ਵੀ ਹੈ, ਕੋਈ ਬੰਦਾ ਆ ਕੇ
मेनू पता एक दिन मेरे को बंदे आए, मैं ना नहीं लवांगा, जी फोटो खिचानी है जी, असी आना, मैं कहा तुहाडे मैं आ जाना दफ्तर, आए ते फोटो फोटो खिचा लाई। अगले दिन मैं अखबार च पढ़िया कि ओह मेनू बंदी सिंघां दी रिहाई बारे मिलके गए है। मेनू तो पता नहीं सी, उन्हां ने अखबार च जाके खबर लवाती कि असी चेयरमैन मिनोरिटी कमीशन नूं बंदी सिंघां दी रिहाई बारे मिलके आए। तो इस तरह ना जिहड़ा ना एक बड़ी कई बार निराशा हुंदी है, पर चलो सिख दा काम है चढ़दी कला। असी तो इस गल नूं है कि साडी कौम किहड़े पासे तुर पई, ना असी कोई एजुकेशन वास्ते काम कीता। मेडिकल कॉलेज यमुनानगर तां गुरु तेग बहादुर साहब दे नां ते बन गया, लेकिन मेडिकल कॉलेज जिहड़ा या कोई होर इंस्टीट्यूशन, जदों मोदी साहब ने फैसला कीता कि हर जिले च मेडिकल कॉलेज बनेगा, ते आनंदपुर साहब दे विच रोपड़ जिले च मेडिकल कॉलेज क्यों नहीं बन सकता? कोई तो उद्यम करिए जी, कोई उद्यम तो करिए। लोगों ने मतलब मैं समझना दुख नाल मैनू कहना पै रहा कि जिन्हां ने ब्लू स्टार कीता, जिन्हां ने दिल्ली दंगे कीते आ, की तुसी उन्हां दे प्रति कोई नफरत शाम शो कीती? ओ तां पंजाब च तीन वारी सरकारां बना गया मुड़ के, 92 च उन्हां ने गवर्नमेंट बनाई है, 2002 दे विच बनाई है कैप्टन अमरिंदर सिंह ने, 2017 च फिर बना के गए 5 साल, और तुसी खुल के वोटां पाईयां। ते जेड़ा बंदा सेवादार कर रहा है, सिखी का प्रचार कर रहा है, ओनू तुसी कहने नहीं नहीं जी ये सिखी जे इंटरफियर कर रहे है। 2% वोटर जे 2.5% ओना नू खुश करना जी, ते जे खुशी करना ते ओना तो वड्डियां गिनती आली मिनोरिटीज ने ओना नू खुश कीता जा सकदा। बिलकुल बिलकुल, हांजी असी सानू ना थोड़ा सिखा नू भी चाहिए अंतरराष्ट्रीय लेवल ते। मैं कई बार गल्लां होंदियां ने कि कोई एक भी सिख दसो जेड़ा भारतीय जनता पार्टी ने कन्वर्ट किया हो कि तू हिंदू बन जा जी, एक भी, जस्ट वन। असी इना तो किनारा करके बाहर बह जांगे, लेकिन हां असी 100 सिखा दी लिस्ट मैं दे सकदा जेडे परिवार दे जी जिन्होंने सिर ते दस्तार नहीं सी सिरां दे, सिखा दे मुंडे, ਉਹਨਾਂ ਨੂੰ ਮੈਂ ਇੱਕ ਦਿਨ ਲਿਖਿਆ ਵੀ ਸੀ, ਉਹਨਾਂ ਨੂੰ ਅੰਤਰ ਆਤਮਾ ਨਾਲ ਹੁਕਮ ਹੁੰਦਾ ਬੀਜੇਪੀ ਦੇ ਲੀਡਰਾਂ ਵੱਲੋਂ, ਓਏ ਯਾਰ ਤੂੰ ਸਰਦਾਰੋਂ ਕਾ ਲੜਕਾ ਹੈ, ਤੂੰ ਪਗੜੀ ਕਿਉਂ ਨਹੀਂ ਰੱਖਤਾ, ਤੂੰ ਕੇਸ ਕਿਉਂ ਨਹੀਂ ਰੱਖਤਾ, ਔਰ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਕਿ ਦਸਤਾਰ ਸਜਾਵੇ ਤਾਂ ਕਿ ਉਹ ਆਪਣੇ ਧਰਮ ਨਾਲ ਜੁੜੇ। ਹਾਂਜੀ, ਇਹ ਅੱਛੀ ਗੱਲ ਹੈ ਜੇ ਸਾਡੇ ਬੱਚਿਆਂ ਨੂੰ, ਉਹ ਆਪਣੇ ਬੱਚਿਆਂ ਨੂੰ ਨੀ ਕਹਿੰਦੇ, ਸਾਡੇ ਬੱਚਿਆਂ ਨੂੰ ਕਹਿੰਦੇ ਕਿ ਤੁਸੀਂ ਸਿੱਖੀ ਤੋਂ ਬਾਹਰ ਨਾ ਜਾਓ। ਦੇਖੋ ਇੱਕ ਗਲਤ ਧਾਰਨਾ, ਗਲਤ ਇਨਫੋਰਮੇਸ਼ਨ ਜਿਹੜੀ ਆ ਲੋਕਾਂ ਚ ਗਈ ਹੈ, ਉਹਦੇ ਬਾਰੇ ਸਾਨੂੰ ਜ਼ਰੂਰ ਜਿਹੜੀ ਹੈ ਕੌਮ ਨੂੰ ਵਿਚਾਰਨਾ ਚਾਹੀਦਾ, ਔਰ ਜਿਹੜਾ ਬੰਦਾ ਸਾਡਾ ਹਮਾਇਤੀ ਹੈ ਉਹਨੂੰ ਨਾਲ ਲੈ ਕੇ ਸਾਨੂੰ ਅੱਗੇ ਕੰਮ ਕਰਨਾ ਚਾਹੀਦਾ। ਜਿੱਥੇ ਤੱਕ ਲੋਕਾਂ ਨੂੰ ਇਹ ਹੈ ਕਿ RSS ਕਹਿੰਦੀ ਹੈ ਜੀ ਸਿੱਖ ਇੱਕ ਧਰਮ ਨਹੀਂ ਵੱਖਰਾ ਹਿੰਦੂਇਜ਼ਮ ਦਾ ਹਿੱਸਾ ਹੈ, 2002 ਦੇ ਵਿੱਚ ਮੇਰੇ ਦਫ਼ਤਰ ਚ ਲਿਖ ਪਈ ਹੈ, RSS ਨੇ ਲਿਖਤ ਹੀ ਦਿੱਤਾ ਹੋਇਆ। ਸਰਦਾਰ ਤ੍ਰਿਲੋਚਨ ਸਿੰਘ ਉਹ ਮੈਂਬਰ ਸੀਗੇ ਤੇ ਮੁਸਲਮਾਨ ਇੱਕ ਸੀਗੇ ਜਿਹੜੇ ਚੇਅਰਮੈਨ ਸੀ ਮਿਨੋਰਟੀ ਕਮਿਸ਼ਨ ਦੇ, ਉਹਨਾਂ ਨੇ ਲਿਖਵਾ ਕੇ ਲਿਆ ਕਿ ਅਸੀਂ ਸਿੱਖ ਕੌਮ ਨੂੰ ਇੱਕ ਵੱਖਰੀ ਕੌਮ ਮੰਨਦੇ ਹਾਂ, ਔਰ ਇਨ ਰਾਈਟਿੰਗ ਫੈਸਲਾ ਹੋਇਆ। ਇਸ ਗੱਲ ਨੂੰ ਵੀ 20 ਸਾਲ ਹੋ ਗਏ, ਉਹ ਫੈਸਲੇ ਹੁਣ ਹਰ ਜਿਹੜੇ ਹੈ ਨਾ, ਮਤਲਬ ਆਪਾਂ ਸੋਚੀਏ ਕੀ ਕਰਨਾ। ਦੇਸ਼ ਦੇ ਪੰਜਾਬ ਸਾਡੀ ਆਪਣੀ ਜਨਮ ਭੂਮੀ ਹੈ, ਉਹ ਵੀਰੋ ਜਰਾ ਖਿਆਲ ਕਰੋ, ਉੱਥੇ ਅੱਜ ਤੁਸੀਂ ਦੇਖ ਲਓ ਤੁਸੀਂ ਕਰ ਕੀ ਲਿਆ। ਹਾਂਜੀ, ਤੁਹਾਡਾ ਮੁੱਖ ਮੰਤਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੀ ਕਹਿੰਦਾ, ਇਨਕਲਾਬ ਜਿੰਦਾਬਾਦ ਦਾ ਨਾਰਾ ਲਾਉਂਦੇ। ਹਾਂਜੀ, ਇਹ ਕੀ ਸਿੱਖੀ ਦੀ ਇਹ ਸੋਚ ਹੈ? ਬਹੁਤ ਅੱਛਾ। ਹਾਂਜੀ, ਸਾਨੂੰ ਤਾਂ ਦੁੱਖ ਹੁੰਦਾ ਜੀ। ਹਾਂਜੀ, ਇਹਨੂੰ ਦੇਖੋ ਆਪਾਂ ਨੂੰ ਆਪਣੀ ਸੋਚ ਲੈ ਕੇ ਚੱਲਣਾ ਚਾਹੀਦਾ। ਪਹਿਲਾਂ ਕਿਸੇ ਵੇਲੇ ਜਦੋਂ ਕੋਈ ਪ੍ਰੋਬਲਮ ਹੋਈ ਤੇ ਸਰਦਾਰ ਪ੍ਰਤਾਪ ਸਿੰਘ ਕਹਿ ਰਹੇ ਅਮਰੀਕਾ ਦੇ ਪੜ੍ਹੇ ਸੀ, ਲੇਕਿਨ ਪੂਰਨ ਗੁਰਸਿੱਖ ਸੀਗੇ, ਉਹਨਾਂ ਨੂੰ ਚੀਫ ਮਿਨਿਸਟਰ ਬਣਾਇਆ ਸੀ ਵੀ ਦਰਬਾਰ ਸਾਹਿਬ ਪੁਲਿਸ ਦਾਖਲ ਹੋ ਗਈ ਹੈ ਤੇ ਸਿੱਖਾਂ ਨੂੰ ਖੁਸ਼ ਕਰਨ ਲਈ ਆਪਾਂ ਇਹਨਾਂ ਵਰਗਾ ਸਿੱਖ ਹੀ ਜਿਹੜਾ ਪੁਰਾਣੀ ਅਕਾਲੀ ਦਲ ਚ ਰਿਹਾ, ਕਾਂਗਰਸ ਨੂੰ ਵੀ ਮਜਬੂਰੀ ਬਣ ਗਿਆ ਸੀ ਕਿ ਇੱਥੇ ਸਿੱਖ ਹੀ ਚੀਫ ਮਿਨਿਸਟਰ ਬਣੇਗਾ। ਹੁਣ ਪਿਛਲੇ 2 ਚੀਫ ਮਿਨਿਸਟਰ ਤੁਸੀਂ ਦੇਖ ਲਓ, ਦੋਵੇਂ ਪਤਿਤ ਹੈਗੇ ਆ, ਉਹਨਾਂ ਨੂੰ ਸਿੱਖਾਂ ਦੀ ਲਿਸਟ ਚ ਲਿਖਣਾ
ਕਿ ਨਹੀਂ ਲਿਖਣਾ ਇਹ ਤੁਹਾਡੀ ਗੱਲ ਹੈ। ਠੀਕ ਹੈ, ਤੇ ਇਹ ਸਥਿਤੀ ਬਣ ਗਈ ਹੈ ਪੰਜਾਬ ਚ ਆਊਟ ਆਫ ਪਾਵਰ ਔਰ ਤੁਹਾਡਾ ਫੇਸ ਵੀ ਗਿਆ। ਜਥਾ ਰਾਜਾ ਤਥਾ ਪ੍ਰਜਾ ਹੁੰਦੀ ਹੈ। ਜੇ ਕੋਈ ਦਾੜੀ ਕੇਸਾਂ ਵਾਲਾ ਸਿੰਘ ਚੀਫ ਮਿਨਿਸਟਰ ਹੀ ਨਹੀਂ ਬਣੇਗਾ, ਮਿਨਿਸਟਰ ਹੀ ਨਹੀਂ ਬਣੇਗਾ, ਤੇ ਫਿਰ ਤੁਹਾਡਾ ਅੱਗੇ ਗੱਲ ਕਿਵੇਂ ਚੱਲੇਗੀ? ਸਹੀ ਹੈ, ਬੜਾ ਸੋਚ ਵਿਚਾਰ ਦੀ ਗੱਲ ਮਾਨ ਸਾਹਿਬ ਹੈ, ਜਿਹਦੇ ਚ ਸਿੱਖ ਕੌਮ ਨੂੰ ਬਹਿ ਕੇ ਸਾਰਿਆਂ ਨੂੰ ਮਿਲ ਕੇ ਕਰਨਾ ਚਾਹੀਦਾ। ਬਹੁਤ ਸਾਰੇ ਮੇਰੇ ਵੀਰ, ਮੈਨੂੰ ਲੱਗਦਾ ਹੈ ਕਿ 20% ਸਿੱਖ ਪਾਪੂਲੇਸ਼ਨ ਅੱਜ ਵਿਦੇਸ਼ਾਂ ਚ ਚਲੇ ਗਈ ਹੈ। ਠੀਕ ਹੈ, ਥੋੜੇ ਦਿਨ ਪਹਿਲਾਂ ਮੈਨੂੰ ਦੱਸਿਆ ਕਿਸੇ ਨੇ, ਮੇਰੇ ਕੋਲ ਆਇਆ ਕਿ 2 ਕਾਲਜ ਬੰਦ ਹੋ ਗਏ ਆ, ਬੱਚੇ ਉੱਥੇ ਖਰਾਬ ਹੋ ਰਹੇ ਆ ਕੈਨੇਡਾ ਦੇ। ਇੱਥੇ ਉਹਨਾਂ ਨੇ ਠੱਗੀ ਮਾਰ ਲਈ ਕਿਸੇ ਪ੍ਰੋਪਰਟੀ ਡੀਲਰ, ਜਿਹੜੇ ਤੁਹਾਡੇ ਟਰੈਵਲ ਏਜੰਟ ਹੈਗੇ ਆ ਬੱਚਿਆਂ ਨਾਲ, ਉਹ ਬੱਚੇ ਹਰਾਸ ਹੋ ਰਹੇ ਆ। ਮੈਂ ਉਹਨਾਂ ਨੂੰ ਕਿਹਾ ਤੁਸੀਂ ਦਿਓ, ਅਸੀਂ ਵੀ ਵਿਲ ਟੇਕ ਅਪ ਦੀ ਇਸ਼ੂ ਵਿਦ ਦੀ ਗਵਰਨਮੈਂਟ ਆਫ ਕੈਨੇਡਾ। ਸਾਡੇ ਸਮੱਸਿਆਵਾਂ ਸਾਡੀਆਂ ਵੱਧਦੀਆਂ ਜਾ ਰਹੀਆਂ, ਜਿਹੜੇ ਇਲੀਗਲ ਮਾਈਗ੍ਰੇਸ਼ਨ ਵੀ ਹੋ ਰਹੀ ਹੈ, ਜਾਂ ਜਿਹੜੀ ਬੱਚਿਆਂ ਨੂੰ ਐਜੂਕੇਸ਼ਨ ਦੇ ਨਾਂ ਤੇ ਲਿਆ ਜਾ ਰਿਹਾ, ਇਹ ਵੀ 100% ਆਪ ਜ਼ਿਆਦਾ ਬਿਹਤਰ ਜਾਣਦੇ ਹੋਗੇ ਕਿ ਇਹ ਬੱਚੇ ਪੰਜਾਬ ਚੋਂ ਤਾਂ ਨਿਕਲ ਗਏ, ਅੱਗੇ ਜਾ ਕੇ ਸੈਟਲ ਹੋਏ ਕਿ ਨਹੀਂ ਹੋਏ? ਇਹ ਇੱਕ ਬੜਾ ਵੱਡਾ ਜਿਹੜਾ ਸਵਾਲ ਹੈ, ਜਿਹਦਾ ਜਵਾਬ ਆਪ ਜੀ ਕੋਲ ਜ਼ਿਆਦਾ ਬਿਹਤਰ ਹੋਏਗਾ। ਪੰਜਾਬ ਦੇ ਵਿੱਚ ਤਾਂ ਇਹ ਲੱਗਦਾ ਕਿ ਬਾਹਰ ਜਿਹੜੇ ਆ ਉਹ ਪੈਸੇ ਮਿਲ ਜਾਂਦੇ। ਪੰਜਾਬ ਦੀਆਂ ਸਮੱਸਿਆਵਾਂ, ਸਿੱਖਾਂ ਦੀਆਂ ਸਮੱਸਿਆਵਾਂ ਘਟਣ ਦੀ ਬਜਾਏ ਵੱਧ ਰਹੀਆਂ ਨੇ। ਇਹਦੇ ਲਈ ਬਹੁਤ ਕੁਛ ਉੱਦਮ ਕਰਨ ਦੀ ਲੋੜ ਹੈ, ਔਰ ਮੈਂ ਸਮਝਦਾ ਕਿ ਅਮਿਤ ਸ਼ਾਹ ਜੀ ਵਰਗਾ ਬੰਦਾ ਜਿਹੜਾ ਇਹ ਗੱਲ ਕਵੇ, ਅਰੇ ਹਮ ਤੋਂ ਸਰਦਾਰ ਹੈ, ਜੇ ਕਿਤੇ ਆਪ ਜੀ ਕਿਤੇ ਜਾਓ ਉਹਨਾਂ ਨਾਲ ਗੱਲ ਕਰੋ, ਕਹੋਗੇ ਵੀ ਆਪ ਸਿੱਖ, ਅਰੇ ਮੈਂ ਸਿੱਖ ਧਰਮ ਕੋ ਮਾਨਣੇ ਵਾਲਾ ਆਦਮੀ ਹਾਂ, ਤੇ ਮੈਂ ਜਥੇਦਾਰ ਸਾਹਿਬ ਦੇ ਨਾਲ ਸੀ, ਮੈਂ ਤੁਹਾਨੂੰ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲ ਗਏ, ਉਹਨਾਂ ਦੇ ਪੁੱਛ ਲਓ, ਗਵਾਹ ਹੋਣਗੇ ਉੱਥੇ ਮੌਕੇ ਤੇ, ਉਹਨਾਂ ਨੂੰ ਪੁੱਛੋ। ਉਹਨਾਂ ਨੇ ਕਿਹਾ ਅਰੇ ਅਮਿਤ ਸ਼ਾਹ ਜੀ ਆਪ ਯਹਾਂ ਠਹਿਰੀਏ, ਕਹਿੰਦਾ ਅਰੇ ਸਿੰਘ ਸਾਹਿਬ ਮੈਂ ਤਾਂ 11 ਦਿਨ ਯਹਾਂ ਕਾਰ ਸੇਵਾ ਕਰਕੇ ਗਿਆ ਹਾਂ, ਵਾਹ ਵਾਹ, ਜਬ ਪਿਛਲੀ ਵਾਰ ਕਾਰ ਸੇਵਾ ਹੋਈ ਤੋ ਮੈਂ ਯਹਾਂ ਥਾ, ਮੈਂ ਤਾਂ 11 ਦਿਨ ਕਾਰ ਸੇਵਾ ਕਰਕੇ ਆਇਆ ਹਾਂ, ਮੈਂ ਤਾਂ ਸਿੰਧੀ ਹਾਂ, ਸਿੱਖ ਧਰਮ ਕੋ ਮਾਨਤਾ ਹਾਂ, ਵਾਹ ਵਾਹ। ਹਾਂਜੀ, ਅਸੀਂ ਇਹਨਾਂ ਲੋਕਾਂ ਤੋਂ ਫਾਇਦਾ ਲਈਏ। ਮੋਦੀ ਸਾਹਿਬ ਕਹਿੰਦੇ ਮੈਂ ਸਿੱਖ ਹੈ, ਕਹਿੰਦੇ ਮੈਂ 3-2.5 ਸਾਲ ਦਸਤਾਰ ਸਜਾਈ ਆ, ਮੈਨੂੰ ਤਾਂ ਉਹ ਭੁੱਲਦੀ ਨੀ ਗੱਲ, ਮੈਂ ਬਾਣੀ ਵੀ ਪੜ੍ਹੀ ਆ, ਗੁਰੂ ਇਤਿਹਾਸ ਵੀ ਪੜ੍ਹਿਆ, ਮੈਂ ਹੁਣ ਵੀ ਕਰਦਾ। ਔਰ ਕੋਈ ਬੰਦਾ ਮਜ਼ਾਕ ਕਰ ਰਿਹਾ ਸੀ, ਜਿਵੇਂ ਆਪ ਜੀ ਗੱਲ ਕਰ ਰਹੇ ਹੋ, ਤੁਸੀਂ ਸਿਰਸਾ ਸਾਹਿਬ ਦਾ ਭਾਸ਼ਣ ਸੁਣੋ, ਕੋਈ ਤੇ ਗੁਰਬਾਣੀ ਦਾ ਕੋਈ ਸ਼ਬਦ ਬੋਲਿਆ? ਹਾਂਜੀ, ਕੰਪੇਅਰ ਕਰੋ ਅਮਿਤ ਸ਼ਾਹ ਜੀ ਨਾਲ ਤੇ ਮੋਦੀ ਸਾਹਿਬ ਨਾਲ, ਬਿਲਕੁਲ। ਹਾਂਜੀ, ਹੂ ਹੈਸ ਮੋਰ ਨੌਲੇਜ ਆਫ ਸਿੱਖਿਜ਼ਮ? ਬਿਲਕੁਲ, ਇਹਨਾਂ ਦੇ ਅੱਛਾ ਮਨੋਹਰ ਲਾਲ ਖੱਟਰ ਜੀ ਹੈਗੇ ਆ, ਤੇ ਉਹਨਾਂ ਨੂੰ ਮਾਣ ਆ ਕਿ ਮੈਂ ਬਾਬਾ ਬੰਦਾ ਸਿੰਘ ਦੇ ਪਰਿਵਾਰ ਦੇ ਵਿੱਚੋਂ ਆ। ਵਾਹ, ਇੱਥੇ ਭਜਨ ਲਾਲ ਜਿਹੜਾ ਸਿੱਖਾਂ ਦੀਆਂ ਪੱਗਾਂ ਲਾਉਂਦਾ, ਤੇ ਮਨੋਹਰ ਲਾਲ ਉਹ ਬੰਦਾ ਹੈ ਜਿਹੜਾ ਸਿੱਖਾਂ ਦੀ ਉਹ ਮਨਾ ਰਿਹਾ ਤੇ ਕਹਿ ਰਿਹਾ ਕਿ ਮੈਂ ਬਾਬਾ ਬੰਦਾ ਸਿੰਘ ਬਹਾਦਰ ਦਾ ਆ। ਕੱਲ ਮੇਰੇ ਕੋਲ ਜੰਮੂ ਦੇ ਇੱਕ ਸਾਬਕਾ MLC ਆਏ, ਸਿੱਖ ਸਰਦਾਰ, ਤੇ ਕਹਿਣ ਲੱਗੇ ਵੀ ਸਾਡੇ ਨਾ ਨਸ਼ਹਿਰੇ ਦੇ ਵਿੱਚ ਸਕੂਲ ਬਣ ਰਿਹਾ, ਤੇ 20 ਕਰੋੜ ਰੁਪਇਆ ਖੱਟਰ ਸਾਹਿਬ ਨੇ ਦਿੱਤਾ ਹਰਿਆਣੇ ਚ, ਕਿ ਸਿੱਖ ਵਿਦਿਆਰਥੀਆਂ ਵਾਸਤੇ ਐਜੂਕੇਸ਼ਨ ਦਾ। ਮੈਂ ਕਿਹਾ ਯਾਰ ਮੈਂ, ਤੁਸੀਂ ਮੈਨੂੰ ਕੇਸ ਭੇਜੋ, ਆਈ ਵਿਲ ਟੇਕ ਅਪ ਵਿਦ ਦੀ ਗਵਰਨਮੈਂਟ ਆਫ ਇੰਡੀਆ, ਮੈਂ ਇੱਥੋਂ ਵੀ ਤੁਹਾਨੂੰ ਪੈਸੇ ਲੈ ਕੇ ਦਿੰਦਾ। ਸੋ ਅਸੀਂ ਆਪਣਾ ਦੋਸਤ, ਆਪਣਾ ਸਾਥੀ ਨੂੰ ਜੇ ਸਾਡੇ ਨੂੰ ਕੋਈ ਪਿਆਰ ਕਰਨ ਵਾਲਾ ਹੋਵੇ, ਅਸੀਂ ਉਹਨੂੰ ਨਫ਼ਰਤ ਕਰਾਂਗੇ ਜਾਂ ਉਹਨੂੰ ਗਲਤ ਕਰਾਂਗੇ ਤੇ ਅਸੀਂ ਆਪਣਾ ਆਪ ਹੀ ਵਿਗਾੜ ਦੇ ਆਵਾਂਗੇ। ਉਹ ਵਿਚਾਰੇ ਨੇ ਤਾਂ ਦਿਲੋਂ ਲੱਗੇ ਹੋਏ ਆ ਤੇ ਉਹ ਕਰੀ ਜਾ ਰਹੇ ਆ। ਮੈਨੂੰ ਮਾਨ ਸਾਹਿਬ ਬੜੀ ਖੁਸ਼ੀ ਹੋਈ ਜੋ ਮੈਂ ਪਾਣੀਪਤ ਚ ਦੇਖ ਕੇ ਆਇਆ ਜੀ, ਕਿ ਇੰਨਾ ਵੱਡਾ ਇਕੱਠ ਹੋਇਆ, ਔਰ ਜਿਹੜਾ ਮੁੱਖ ਮੰਤਰੀ ਹੈ ਲੰਗਰ ਚ ਵੀ ਬੈਠਾ ਤੇ ਗੱਤਕਾ ਵੀ ਖੇਡ ਰਿਹਾ। ਹੈਰਾਨੀ ਹੋਊਗੀ, ਤੁਸੀਂ ਉਹਦੀ ਫੋਟੋ ਬੜੀ ਕਲੋਜ਼ ਦੇਖੋ, ਉੱਥੇ ਕੋਈ ਬੰਦਾ ਮੇਰੇ ਖਿਆਲ ਹਾਇਰ ਕੀਤਾ ਹੋਣਾ ਜਿਹਨੇ ਸਾਰਿਆਂ ਦੇ ਸਿਰ ਤੇ ਦਸਤਾਰਾਂ ਸਜਾਈਆਂ। ਦੁਸ਼ਯੰਤ ਚੌਟਾਲਾ ਵੀ ਮੇਰੇ ਨਾਲ ਬੈਠੇ ਸੀ ਦਸਤਾਰ ਸਜਾ ਕੇ ਜੀ ਜੀ। ਦੇਖੋ ਕਿੱਥੋਂ ਲਾਲਪੁਰਾ ਸਾਹਿਬ, ਪਰਸੈਪਸ਼ਨ ਦੇਖੋ ਕਿੱਧਰ ਨੂੰ ਹੈ। ਤੁਸੀਂ ਬਿਲਕੁਲ ਇੰਟਰਨਲ ਗੱਲਾਂ ਦੱਸ ਰਹੇ ਹੋ ਔਰ ਬੜੀਆਂ ਕਨਵਿੰਸਿੰਗ ਨੇ, ਉਹਦੇ ਚ ਬੜਾ ਵੱਡਾ ਸਪਸ਼ਟੀਕਰਨ ਹੈ ਵੀ ਅਸੀਂ ਸਮਝ ਕੀ ਰਹੇ ਹਾਂ, ਅਸਲੀਅਤ ਕੀ ਹੈ।
ਅਸੀਂ ਝੂਠ ਨੂੰ ਗਲ ਨਾਲ ਲਾਇਆ ਹੋਇਆ, ਆਪਣੇ ਕਿਸੇ ਭਰਮ ਵਹਿਰਮ ਨੂੰ ਆਪਣੇ ਦਿਮਾਗ ਵਿਚ ਫਸਾਇਆ ਹੋਇਆ, ਇਹ ਜੀ ਆਹ ਹੈ ਜੀ ਉਹ ਹੈ। ਸਾਰੀਆਂ ਗੱਲਾਂ ਦੇ ਵਿਚੋਂ ਖਾਸ ਕਰਕੇ ਆ ਤਿੰਨੇ ਲੀਡਰਾਂ ਦੇ ਬਾਰੇ ਜਿਸ ਕਿਸਮ ਦੀ ਰੀਡਿੰਗ ਤੁਸੀਂ ਦੇ ਰਹੇ ਹੋ, ਇਹ ਬਿਲਕੁਲ ਹੀ ਪਰਸੈਪਸ਼ਨ ਤੋਂ ਬਿਲਕੁਲ ਹੋਰ ਤਰ੍ਹਾਂ ਦੀ ਗੱਲ ਹੈ। ਔਰ ਹੈਰਾਨੀ ਦੀ ਗੱਲ ਹੈ ਵੀ ਜਿਹੜੇ ਵਿਅਕਤੀ ਇਹ ਕਰ ਰਹੇ ਨੇ ਉਹ ਵੀ ਹੈਰਾਨ ਹੁੰਦੇ ਹੋਣਗੇ ਵੀ ਅਸੀਂ ਆਪਣੇ ਮਨੋ ਤਨੋ ਸਭ ਕੁਛ ਕਰ ਰਹੇ ਹੈ ਤੇ ਇਹ ਸਮਝਣ ਵਾਲੇ ਜਿਹੜੇ ਹੈਗੇ ਨੇ ਇਹ ਇਹ ਹੋਰ ਹੀ ਕਿਸਮ ਦੇ ਇਲਜ਼ਾਮ ਲਗਾਈ ਜਾਂਦੇ ਨੇ ਤੇ ਕਈ ਕੁਛ ਕਰੀ ਜਾਂਦੇ ਨੇ ਤੇ ਉਹ ਕਿੱਧਰ ਨੂੰ ਕੋਈ ਗੱਲ ਹੈ ਔਰ ਕਿਵੇਂ ਹੌਸਲਾ ਬਣੇ ਉਹਨਾਂ ਦਾ ਕਿ ਅਸੀਂ ਇਸ ਸੱਚਾਈ ਦੇ ਨਾਲ ਖੜੇ ਰਹੀਏ। ਜੀ ਜੀ ਮਾਨ ਸਾਹਿਬ, ਦੇਖੋ ਬੇਨਤੀ ਹੈ, ਮੈਂ ਤਾਂ ਕਿ ਮੈਂ ਉਹ ਜਿਹੜਾ ਨਾ ਭਾਈ ਗੁਰਦਾਸ ਜੀ ਦਾ ਸ਼ਬਦ ਹੈ, ਮੱਧ ਵਿਚ ਰਿੱਧਾ ਪਾਏ ਕੇ ਕੁੱਤੇ ਦਾ ਮਾਸ ਵਾਲੀ ਗੱਲ ਹੈ ਕਿ ਅਸੀਂ ਆਪਣੀ ਗੁਰਬਾਣੀ ਸਾਡੀ ਕਹਿੰਦੀ ਹੈ ਭਾਈ ਅਕ੍ਰਿਤ ਕਰ ਭਾਰ ਹੈ ਦੁਨੀਆਂ ਦੇ। ਅਸੀਂ ਜੇ ਸਾਡੇ ਲਈ ਉਹਨਾਂ ਨੇ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ, ਦਿੱਲੀ ਦੰਗਿਆਂ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹ ਜੀ ਵੋਟਾਂ ਦੀ ਗੱਲ ਹੈ ਜੀ, ਉਹ ਵੋਟਾਂ ਦੀ ਗੱਲ ਹੈ ਜੀ, ਤੁਹਾਡੀਆਂ ਵੋਟਾਂ ਹੈ ਕਿੰਨੀਆਂ? ਬਿਲਕੁਲ ਬਿਲਕੁਲ, ਤੁਹਾਡੀਆਂ ਵੋਟਾਂ ਨਾ ਬੋਰਡ ਸਰਕਾਰ ਬਣ ਜਾਣੀ, ਇਹਨਾਂ ਨੂੰ ਕੁਛ ਵੀ ਨਹੀਂ। ਹਾਂਜੀ, ਐਵੇਂ ਗਲਤ, ਇੱਕ ਬੰਦਾ ਇੱਕ ਕੰਮ ਕਰ ਰਿਹਾ, ਤੁਸੀਂ ਇੱਕ ਬੰਦੇ ਨੂੰ ਉਹਦੇ ਕੀਤੇ ਕੰਮ ਨੂੰ ਰੈਕੋਗਨਾਈਜ਼ ਨਹੀਂ ਕਰ ਰਹੇ, ਉਹਦੇ ਚ ਜਿਹੜੀ ਹੈ ਮੀਨ ਮੇਕ ਉਹ ਕੱਢ ਰਹੇ ਆ ਤੁਸੀਂ। ਮੈਂ ਸਮਝਦਾ ਬੰਦਾ ਝੂਠ ਬੋਲਣ ਵਾਲਾ ਚੰਗਾ ਨਹੀਂ ਹੁੰਦਾ, ਮੈਂ ਜਿੰਨੀਆਂ ਗੱਲਾਂ ਕਰਦਾ ਔਨ ਰਿਕਾਰਡ ਕਰਦਾ, ਮੈਨੂੰ ਕਦੇ ਡਰ ਨਹੀਂ ਲੱਗਾ ਕਿਉਂਕਿ ਸੱਚ। ਅੱਜ ਮੈਂ ਆਪ ਜੀ ਨੇ ਗੱਲ ਸ਼ੁਰੂ ਕਰ ਦਿੱਤੀ, ਮੈਂ ਬੱਚਿਆਂ ਨੂੰ ਸਵੇਰੇ ਆਪਣੀਆਂ ਪੋਤਰੀਆਂ ਨੂੰ ਸਕੂਲ ਛੱਡਣ ਜਾਣਾ ਜੀ, ਤੇ ਅਸੀਂ ਕੱਲ ਜਪਜੀ ਸਾਹਿਬ ਤੇ ਜਿਹੜਾ ਇਹਦੇ ਤੇ ਵਿਚਾਰ ਕਰ ਰਹੇ ਸੀ ਜਨੇਊ ਤੇ, ਕਿਉਂਕਿ ਉਹਨਾਂ ਨੂੰ ਬੱਚਿਆਂ ਨੂੰ ਅਰਦਾਸ ਸਿਖਾਈ ਦੀ ਹੈ ਹੋਰ ਕਰੀਦਾ ਹੈ, ਤੇ ਅਸੀਂ ਅੱਜ ਕਿਹਾ ਵੀ ਅਸੀਂ ਤਿੰਨੇ ਹੀ ਜਣੇ, ਦੋਵੇਂ ਮੇਰੀਆਂ ਪੋਤੀਆਂ ਤੇ ਮੈਂ ਅੱਜ ਸੱਚ ਦਾ ਵਰਤ ਰੱਖਾਂ, ਕਿਉਂਕਿ ਅਸੀਂ ਵਰਤ ਦੱਸ ਰਹੇ ਸੀ ਵੀ ਸਾਡੇ ਵਰਤ ਕਿਹੜੇ ਰੱਖਣੇ ਆ। ਹਜੇ ਅੰਨ ਛੋੜ ਕਰੇ ਪਾਖੰਡ ਨਾ ਸੁਹਾਗਣ ਨਾ ਉਹ ਰੰਡ ਵਾਲੀ ਗੱਲ, ਮੈਂ ਆਪਣੀ ਪੋਤਰੀਆਂ ਨੂੰ ਸਿਖਾ ਰਿਹਾ ਸੀ ਹੋਰ ਵੀ ਆਪਾਂ ਵਰਤ ਕਿਹੜਾ ਰੱਖਣਾ, ਤੇ ਅਸੀਂ ਸ਼ਾਮ ਨੂੰ ਫੇਰ ਐਨਾਲਾਈਜ਼ ਕਰਾਂਗੇ ਵੀ ਸਾਡੇ ਚੋਂ ਕਿਸੇ ਨੇ ਵਰਤ ਤੋੜਿਆ ਤਾਂ ਨਹੀਂ ਸੱਚ ਦਾ। ਵਾਹ ਵਾਹ, ਇਹਨਾਂ ਦੀ ਵਟ ਐਵਰ ਆਈ ਐਮ ਸੇਇੰਗ ਇਟ ਇਜ਼ ਔਨ ਰਿਕਾਰਡ। ਤੁਸੀਂ ਦੇਖੋ ਦਿੱਲੀ ਦੀ ਸਰਕਾਰ ਨੇ ਸਭ ਤੋਂ ਪਹਿਲਾਂ ਇਹਨੂੰ ਮੰਨਿਆ ਆਪਣਾ ਜਿਹੜਾ ਬਈ ਇਹ ਜਿਹੜਾ ਐਕਟ ਬਣੇ ਆ ਉਹ ਬਿਲਕੁਲ ਠੀਕ ਹੈ ਕਿਸਾਨੀ ਬਾਰੇ, ਨੋਟੀਫਿਕੇਸ਼ਨ ਜਾਰੀ ਹੋਈ ਹੈ, ਫਿਰ ਉਸ ਤੋਂ ਬਾਅਦ ਦੇਖਿਆ ਵੋਟਾਂ ਚ ਨੀ ਫਾਇਦਾ ਹੋਣਾ ਤੇ ਫਿਰ ਉਹਨੂੰ ਤੇ ਮੁੱਕਰ ਗਿਆ। ਅੱਜ ਭਗਵੰਤ ਮਾਨ ਜੀ ਆਏ ਆ ਕਿ ਬੰਦਾ ਜਿਹੜਾ ਜੀ ਪੰਜਾਬੀ ਦੇ ਬੱਚੇ ਕੱਢੇ ਟੀਚਰ 69 ਟੀਚਰ ਮੇਰੇ ਆਰਡਰ ਨਾਲ ਇਹਨੇ 96 ਟੀਚਰ ਮੇਰੇ ਆਰਡਰ ਨਾਲ ਦੁਬਾਰਾ ਰੱਖੇ ਪੰਜਾਬੀ ਟੀਚਰ, ਨਹੀਂ ਤਾਂ ਇਹਨੇ ਅਕੈਡਮੀ ਬੰਦ ਕਰਾਉਣ ਲੱਗੇ ਸੀ। ਅੱਜ ਵੀ ਮੇਰੇ ਕੋਲ ਰਿਕਾਰਡ ਹੈ 834 ਸਕੂਲ ਦਿੱਲੀ ਦੇ ਐਸੇ ਹੈ ਜਿੱਥੇ ਪ੍ਰਿੰਸੀਪਲ ਨਹੀਂ ਹੈਗਾ ਔਰ ਕੋਰਟ ਨੇ ਨੋਟਿਸ ਦਿੱਤਾ ਕਿ ਇੱਥੇ ਟੀਚਰ ਲਾਓ। ਅਸੀਂ ਮਤਲਬ ਮੀਡੀਆ ਪੰਜਾਬ ਦਾ ਪੈਸਾ ਦਿੱਲੀ ਦੀ ਪ੍ਰਚਾਰ ਪ੍ਰਸਾਰ ਲਈ ਵਰਤਿਆ ਜਾਵੇ, ਆਪਾਂ ਵਿਚਾਰ ਤਾਂ ਕਰੀਏ। ਜਿਹੜਾ ਬੰਦੇ ਸਾਡੇ ਨਾਲ ਦਿਲੋਂ ਖੜੇ ਆ ਉਹਨਾਂ ਨੂੰ ਆਪਾਂ ਉਹ ਨਾ ਕਰੀਏ, ਜੇ ਅਕਾਲੀ ਦਲ ਨੂੰ ਵੀ ਦੂਰ ਕੀਤਾ ਬਾਦਲ ਸਾਹਿਬ ਅੰਦਰ ਝਾਤੀ ਮਾਰਨ, ਕਿਤੇ ਮੋਦੀ ਸਾਹਿਬ ਨੇ ਕਿਹਾ ਸੀ ਘਰੋਂ ਚਲੇ ਜਾਓ ਸਾਡੇ ਕੋਲੋਂ ਅਸੀਂ ਤੁਹਾਨੂੰ ਕੱਢ ਦਿੰਦੇ ਹਾਂ, ਆਪਣਾ ਫੈਸਲਾ ਸੀ ਜੀ। ਹਾਂਜੀ, ਸੋ ਇਹ ਸਾਨੂੰ ਦੇਖੋ ਵੈਸੇ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਅਸੀਂ ਕਾਨਸਟੀਟਿਊਸ਼ਨਲ ਪੋਸਟ ਆ, ਲੇਕਿਨ ਸਿੱਖ ਹੈਗੇ ਆ, ਮਨ ਚ ਦੁੱਖ ਹੁੰਦਾ ਕਿ ਅਸੀਂ ਕਿਹੜੇ ਪਾਸੇ ਆਪਣੀਆਂ ਨਸਲਾਂ ਨੂੰ ਤੋਰ ਰਹੇ ਹਾਂ, ਤੇ ਇਹ ਨਾ ਹੋਵੇ ਅਸੀਂ ਪੰਜਾਬ ਦੇ ਵਿੱਚ ਹੀ ਜਿਹੜੇ ਆ ਨਾ ਹਾਸ਼ੀਏ ਤੇ ਚਲੇ ਜਾਈਏ ਤੇ ਇੱਥੇ ਕੋਈ ਹੋਰ ਬੰਦਾ ਬਾਹਰੋਂ ਆ ਕੇ ਜਿਹੜਾ ਮੁੱਖ ਮੰਤਰੀ ਬਣ ਕੇ ਬੈਠਾ ਹੋਵੇ। ਅੱਜ ਵੀ ਜਿਹੜੇ ਫੈਸਲੇ ਆ ਤੁਸੀਂ ਬਿਹਤਰ ਜਾਣਦੇ ਹੋ ਕਿ ਕਰ ਕੌਣ ਰਿਹਾ, ਮੁੱਖ ਮੰਤਰੀ ਵਿਚਾਰਾ ਤਾਂ ਮੰਤਰੀ ਦੀ ਕੁਰਸੀ ਵੀ ਨਹੀਂ ਹੈ, ਕਿਸੇ ਨੂੰ ਕੋਠੀ ਵੀ ਅਲਾਟ ਨਹੀਂ ਕਰ ਸਕਦਾ। ਸੋ ਇਹ ਇੱਕ ਬੜੀ ਵੱਡੀ ਸਾਡੇ ਲਈ ਚੈਲੰਜ ਹੈ। ਅਸੀਂ ਸਿੱਖ ਦੇਖੋ ਐਜ਼ ਅ ਚੇਅਰ ਪਰਸਨ ਆਫ ਦੀ ਨੈਸ਼ਨਲ ਮਿਨੋਰਟੀ ਕਮਿਸ਼ਨ, ਮੇਰੇ ਲਈ ਤਾਂ 6 ਦੀਆਂ 6 ਮਿਨੋਰਟੀਜ਼ ਬਰਾਬਰ ਨੇ, ਲੇਕਿਨ ਮੈਂ ਸਿੱਖ ਧਰਮ ਨੂੰ ਦੇ ਵਿੱਚ ਆਸਥਾ ਰੱਖਦਾ, ਇਹਦੇ ਨੂੰ ਫਾਲੋ ਕਰਦਾ ਤੇ ਮੇਰਾ ਕੰਮ ਹੈ ਕਿ ਮੈਂ ਆਪਣੀ ਕੌਮ ਲਈ ਜੋ ਕੁਛ ਕਰ ਸਕਾਂ ਪੂਰੇ ਇੰਡੀਆ ਲੈਵਲ ਤੇ ਮੈਂ ਜ਼ਰੂਰ ਕਰਾਂਗਾ, ਔਰ ਮੈਂ ਕੋਸ਼ਿਸ਼ ਕਰਦਾ ਕਿ ਮੈਂ ਕੋਈ ਦਿਨ ਵੀ ਕਰਨਾ ਬੈਠਾ ਕਿਸੇ ਨਾ ਕਿਸੇ ਵਿਅਕਤੀ ਦਾ ਕੋਈ ਸਮਾਜ ਦਾ ਕੰਮ ਆ ਸਕਦਾ ਉਹਨੂੰ ਮਿਲ ਕੇ ਅੱਗੇ ਆਪਾਂ ਤੋਰ ਸਕਦੇ ਹਾਂ।
ਰਹਿੰਦੇ ਮਿੰਟਾਂ ਤੱਕ ਮੇਰਾ ਜੀ ਕਰਦਾ ਹੈਗਾ ਤੁਹਾਡੇ ਮਿਨੋਰਟੀ ਕਮਿਸ਼ਨ ਬਾਰੇ, ਕਿਉਂਕਿ ਬਹੁਤ ਲਿਮਿਟਿਡ ਜੀ ਇਨਫੋਰਮੇਸ਼ਨ ਲੋਕਾਂ ਦੇ ਮਨ ਵਿਚ ਹੈਗੀ ਹੈ ਕਿ ਹਾਂ ਕੋਈ ਡਿਸਕ੍ਰੀਮੀਨੇਸ਼ਨ ਹੁੰਦੀ ਹੈ ਤਾਂ ਸਾਨੂੰ ਮਿਨੋਰਟੀ ਕਮਿਸ਼ਨ ਕੋਲ ਜਾਣਾ ਚਾਹੀਦਾ, ਪਰ ਮੈਨੂੰ ਲੱਗਦੀ ਹੈ ਉਹਨਾਂ ਦਾ ਆਪਣਾ ਉਦੇਸ਼ ਆਪਣਾ ਮੰਤਵ ਬਹੁਤ ਵਿਸਥਾਰ ਵਾਲਾ, ਕਈ ਕੁਛ ਚੰਗਾ ਹੈ ਤੇ ਜੇ ਰਹਿੰਦੇ ਮਿੰਟਾਂ ਵਿਚ ਉਹਦੇ ਕੁਛ ਜਿਹੜੇ ਮੁੱਖ ਜਿਹੜੀਆਂ ਆਈਟਮ ਜਿਹੜੀਆਂ ਹੈਗੀਆਂ ਨੇ ਜੇ ਉਹਨਾਂ ਦਾ ਵੀ ਜ਼ਿਕਰ ਹੋ ਜਾਵੇ ਤਾਂ ਮੇਰਾ ਖਿਆਲ ਇਹ ਬਹੁਤ ਸਾਰੇ ਸਰੋਤਿਆਂ ਵਾਸਤੇ ਇੱਕ ਐਜੂਕੇਸ਼ਨ ਵੀ ਹੋਏਗੀ ਜੀ। ਮਾਨ ਸਾਹਿਬ ਇਸ ਤਰ੍ਹਾਂ ਤਿੰਨ, ਮੈਂ ਇਹਨੂੰ ਹੱਸਦਾ ਹੁੰਦਾ ਕਿ 3E ਫਾਰਮੂਲਾ ਆ। ਪਹਿਲੀ ਗੱਲ ਹੈ ਸਾਡਾ ਸਭ ਤੋਂ ਜ਼ਿਆਦਾ ਜ਼ੋਰ ਹੈ ਐਜੂਕੇਸ਼ਨ ਤੇ ਜੀ। ਮਿਨੋਰਟੀ ਨੂੰ ਐਜੂਕੇਸ਼ਨ ਮਿਲੇ ਸਸਤੀ, ਰਾਈਟ ਫਰੋਮ ਇਹ ਜਿਹੜਾ ਕਲਾਸ ਫਸਟ ਹੈਗਾ ਜਾਂ ਜਿਹੜੀ ਨਰਸਰੀ ਤੋਂ ਲੈ ਕੇ ਅਸੀਂ PhD ਤੱਕ ਲੋੜਵੰਦ ਬੱਚਿਆਂ ਨੂੰ ਜਿਹੜੇ ਜਿਹਨਾਂ ਉਹਨਾਂ ਨੂੰ ਵਜੀਫੇ ਦਿੰਦੇ ਜੀ। ਫਿਰ ਅਸੀਂ PhD ਵਾਸਤੇ ਪੈਸੇ ਦਿੰਦੇ ਹਾਂ, ਅਸੀਂ ਵਿਦੇਸ਼ ਐਜੂਕੇਸ਼ਨ ਲਈ 15 ਲੱਖ ਰੁਪਇਆ ਸਸਤੇ ਵਿਆਜ ਤੇ ਦਿੰਦੇ ਹਾਂ 6% ਇੰਟਰਸਟ ਤੇ। ਅਸੀਂ ਉਸ ਤੋਂ ਇਲਾਵਾ ਜੇ ਕੋਈ ਬੱਚਾ IAS ਕਰਦਾ ਤੇ ਪ੍ਰੀਲਿਮਨਰੀ ਪਾਸ ਕਰਦਾ ਤੇ ਅਗਲੀ ਟ੍ਰੇਨਿੰਗ ਵਾਸਤੇ ਅਸੀਂ ਪੈਸੇ ਦਿੰਦੇ। ਇਹ ਤਾਂ ਸਾਡਾ ਐਜੂਕੇਸ਼ਨ ਹੈ, ਇਹਦੇ ਚ PhD ਵਾਸਤੇ ਹਰ ਚੀਜ਼ ਲਈ ਅਸੀਂ ਲੋੜਵੰਦ ਬੱਚੇ ਨੂੰ ਪੈਸੇ ਦੇਣ ਵਾਸਤੇ ਬੈਠੇ ਹਾਂ। ਔਰ ਜਿਹੜਾ IAS ਵਾਸਤੇ ਉਹ ਵੈਸੇ ਵਾਪਸ ਨਹੀਂ ਲੈਂਦੇ, ਉਹ ਦੈਟ ਇਜ਼ ਅ ਫ੍ਰੀ, ਹਾਂਜੀ ਉਹਦੇ ਲਈ ਹੋਣਾ ਚਾਹੀਦਾ। ਦੇਖੋ ਬੱਚੇ ਕੋਟੇ ਕਰਦੇ ਆ, ਸਾਡੇ ਬਹੁਤ ਸਾਰੇ ਸਿੱਖ ਅਫਸਰ ਰਿਟਾਇਰ ਬੈਠੇ ਆ ਚੰਡੀਗੜ੍ਹ, ਆਓ ਕੌਮ ਨੂੰ ਚਾਹੀਦਾ ਇਕੱਠੇ ਹੋ, ਇੱਕ ਇੱਥੇ ਅਕੈਡਮੀ ਬਣਾ ਦਈਏ ਜਿਹੜੇ ਸਿੱਖ ਕਿਤੇ ਦਸਤਾਰਾਂ ਵਾਲੇ ਦਫ਼ਤਰਾਂ ਚ ਨਜ਼ਰ ਤਾਂ ਆਉਣ। ਮੈਂ ਇੱਕ ਆਰਟੀਕਲ ਲਿਖਿਆ ਸੀ 2010 ਤੋਂ ਬਾਅਦ ਜਦੋਂ NPS ਔਲਖ ਨੇ ਰਿਟਾਇਰ ਹੋਣਾ ਤੇ ਇੱਥੇ ਅਗਲੇ 35-40 ਸਾਲ ਪੰਜਾਬ ਦਾ ਨਾ DGP ਸਿੱਖ ਲੱਗੇਗਾ ਨਾ ਚੀਫ ਸੈਕਟਰੀ ਸਿੱਖ ਲੱਗੇਗਾ। ਤੇ ਹੁਣ ਤੁਸੀਂ ਅੱਜ ਦੇਖ ਲਓ ਵੀ ਕਿਹੜਾ ਸਿੱਖ ਹੈਗਾ ਸਿੱਖ ਕੁਰਸੀ ਤੇ ਬੈਠਾ, ਨਾ ਅਸੀਂ ਬਿਊਰੋਕਰੇਸੀ ਚ ਰਹੇ ਹਾਂ ਤੇ ਨਾ ਹੀ ਅਸੀਂ ਲੈਜਿਸਲੇਚਰ ਚ ਰਹੇ ਹਾਂ, ਜੁਡੀਸ਼ਰੀ ਚ ਤਾਂ ਅੱਗੇ ਹੀ ਨਹੀਂ ਸੀ। ਤਾਂ ਦੂਜੀ ਇਹ ਐਜੂਕੇਸ਼ਨ ਤੋਂ ਇਲਾਵਾ ਦੀ ਸੈਕੰਡ ਥਿੰਗ ਇਜ਼ ਇੰਪਲੋਇਮੈਂਟ। ਅਸੀਂ ਇੰਪਲੋਇਮੈਂਟ 100% ਤਾਂ ਸਰਕਾਰੀ ਨਹੀਂ ਹੋ ਸਕਦੀ, ਲੇਕਿਨ ਉਹਨਾਂ ਨੂੰ ਟ੍ਰੇਨਿੰਗ ਵਾਸਤੇ ਪੈਸੇ ਦਿੰਦੇ ਆ, ਉਹਨਾਂ ਨੂੰ ਜਿਹੜੀ ਹੈ ਜਿਹੜਾ ਬੰਦਾ ਉਹਨਾਂ ਨੂੰ ਟ੍ਰੇਨ ਕਰੇ ਉਹਨੂੰ ਪੈਸੇ ਦਿੰਦੇ ਆ। ਇੰਡਸਟਰੀ ਲਾਉਣ ਲਈ ਜਿਹੜਾ 20 ਲੱਖ ਰੁਪਇਆ ਉਹ ਸਿਰਫ ਬੀਬੀਆਂ ਨੂੰ 4% ਇੰਟਰਸਟ ਤੇ ਹੈ, ਭਾਈਆਂ ਨੂੰ 6% ਇੰਟਰਸਟ ਤੇ ਹੈ ਤੇ 30 ਲੱਖ ਰੁਪਇਆ 8% ਇੰਟਰਸਟ ਤੇ ਹੈ। ਤੇ ਜੇ ਗਰੁੱਪ ਇਸ ਤੋਂ ਇਲਾਵਾ ਇਹ ਤਾਂ ਬਾਕੀ ਜਿੰਨਾ ਵੀ ਪ੍ਰੋਜੈਕਟ ਕੋਈ ਸਬਮਿਟ ਕਰਦਾ ਹੈ ਉਹਦੇ ਮੁਤਾਬਕ ਆਪਾਂ ਗੱਲ ਅੱਗੇ ਲੈ ਕੇ ਚੱਲਦੇ ਹਾਂ। ਇੱਕ ਨਵੀਂ ਗੱਲ ਪ੍ਰਧਾਨ ਮੰਤਰੀ ਜੀ ਨੇ ਡਰੀਮ ਪ੍ਰੋਜੈਕਟ ਹੈ ਉਹ ਮਿਨੋਰਟੀਜ਼ ਲਈ ਹੈ, ਉਹ ਇਹ ਹੈ ਕਿ ਜਿਹੜੀ ਵੇਚਣ ਦਾ ਵੀ ਕੰਮ ਅਸੀਂ ਕਰਦੇ ਹਾਂ ਉਹ ਵੇਚਣ ਦਾ ਕੰਮ ਦਾ ਨਾਂ ਹੈ ਹੁਨਰ ਹਾਟ। ਪਰਸੋਂ ਵੀ ਮੁੰਬਈ ਦੇ ਵਿੱਚ ਫੰਕਸ਼ਨ ਸੀ ਤੇ ਜਿੱਥੇ ਵੀ ਜਿੰਨੀਆਂ ਮਿਨੋਰਟੀਜ਼ ਦੀਆਂ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਉਹਨਾਂ ਨੂੰ ਸਟਾਲ ਲਾ ਕੇ ਗੌਰਮੈਂਟ ਆਫ ਇੰਡੀਆ ਸੇਲ ਕਰਾਉਂਦੀ ਹੈ ਤਾਂ ਕਿ ਇਹਨੂੰ ਪ੍ਰਮੋਟ ਕੀਤਾ ਜਾ ਸਕੇ। ਬੰਦੇ ਨੂੰ ਵੇਚਣਾ ਹੀ ਸਭ ਤੋਂ ਔਖਾ ਹੈ ਤੇ ਵੇਚਣ ਦੇ ਵਿੱਚ ਅਸੀਂ ਮਦਦ ਕਰਦੇ ਹਾਂ। ਹਰ ਲੋਕਾਂ ਨੇ ਕਈ ਢੰਗ ਨਾਲ ਅਪਰੋਚ ਕਰਦੇ ਆ ਤੇ ਕੱਲ ਮੈਨੂੰ ਪਟਿਆਲੇ ਤੋਂ ਕੋਈ ਟੈਲੀਫੋਨ ਕਰ ਰਿਹਾ ਸੀਗਾ ਕਿ ਜੀ ਮੈਂ ਜੁੱਤੀਆਂ ਬਣਾਉਣ ਦਾ ਕੰਮ ਕਰਨਾ, ਮੈਨੂੰ ਹੁਨਰ ਹਾਟ ਚ ਪੱਕਾ ਇੱਕ ਸਟਾਲ ਲੈ ਦਿਓ। ਉਹ ਮੈਂ ਕਿਹਾ ਭਾਈ ਅਸੀਂ ਜਾਤ ਪਾਤ ਤੇ ਨਹੀਂ ਕਰਦੇ, ਅਸੀਂ ਤਾਂ ਧਰਮ ਦੇ ਉੱਤੇ। ਕਹਿੰਦਾ ਜੀ ਮੈਂ ਵੀ ਸਿੱਖ ਬਣ ਜਾਂਦਾ। ਮੈਂ ਕਿਹਾ ਤੇਰੀ ਮਰਜ਼ੀ, ਮੈਂ ਨਹੀਂ ਕਹਿੰਦਾ, ਲੇਕਿਨ ਇਹ ਹੈ ਮਿਨੋਰਟੀ ਵਾਸਤੇ, ਦੂਜੇ ਨਹੀਂ ਹੈਗਾ। ਤੇ ਤੀਜੀ ਚੀਜ਼ ਜਿਹੜੀ ਹੈ ਅਗਲੀ ਹੈ ਉਹ ਹੈ ਇਕੁਐਲਿਟੀ ਬਿਫੋਰ ਲਾਓ, ਕਿਸੇ ਨਾਲ ਜ਼ਿਆਦਤੀ ਨਾ ਹੋਵੇ। ਇਹ ਹੈ ਜਿਹੜੀ ਉਹ ਪਹਿਲਾਂ ਇਹ ਵੀ ਜੇ ਕਿਸੇ ਦੇ ਮਨ ਤੇ ਸੱਟ ਲੱਗੇਗਾ ਤੇ ਉਹ ਬੰਦਾ ਅੱਗੇ ਪ੍ਰੋਗਰੈਸ ਨਹੀਂ ਕਰ ਸਕੇਗਾ। ਤੇ ਉਹਦੇ ਲਈ ਅਸੀਂ ਹਰ ਜਗ੍ਹਾ ਜਾ ਕੇ ਆਪ ਵੀ ਜਾਈਦਾ। ਮੈਂਬਰ ਮੇਰੇ ਨਾਲ ਨੇ, ਇੱਕ 7 ਮੈਂਬਰਾਂ ਦਾ ਕਮਿਸ਼ਨ ਹੈ, 1+6 ਹੈਗੇ ਆ ਤੇ ਅਸੀਂ ਮੈਂਬਰ ਸਾਹਿਬਾਨ ਵੀ ਸਾਰੀ ਸਟੇਟਾਂ ਦਾ ਇਹਨਾਂ ਤਿੰਨਾਂ ਚੀਜ਼ਾਂ ਲਈ ਅਸੀਂ ਰੈਗੂਲਰਲੀ ਦੌਰਾ ਕਰਦੇ ਹਾਂ। ਔਰ ਇਹਨਾਂ ਦੇ ਇੱਕ ਗਵਰਨਮੈਂਟ ਦਾ ਇਹ ਵੀ ਹੈ ਕਿ 15 ਦਿਨ ਜ਼ਰੂਰ ਟੂਰ ਤੇ ਰਹਿਣਾ ਔਰ ਉਹਦਾ ਵੀ ਚਾਰਟਰ ਹੈਗਾ। ਇਹ ਜਿਹੜਾ ਕਮਿਸ਼ਨ ਫਾਰ ਮਿਨੋਰਟੀ ਕਮਿਸ਼ਨ ਹੈ ਇਹ UNO ਦੇ ਚਾਰਟਰ ਦੇ ਰਾਹੀਂ ਬਣਿਆ ਹੋਇਆ 1978 ਚ
ਇਹ ਸੰਵਿਧਾਨਿਕ ਸੰਸਥਾ ਆ, ਇਹਦੇ ਚ ਜਿਹੜਾ ਕੰਮ ਦਿੱਤੇ ਗਏ ਆ ਉਹ ਇਹੋ ਹੀ ਆ, ਐਜੂਕੇਸ਼ਨ ਹੈ ਤੇ ਇੰਪਲੋਇਮੈਂਟ ਹੈਗੀ ਆ ਤੇ ਇਕੁਐਲਿਟੀ ਬਿਫੋਰ ਲਾਅ ਆ ਫੋਰ ਆਲ ਰਿਲੀਜਨ। ਹੁਣ ਅਸੀਂ ਆ ਪਰਸੋਂ ਨੂੰ 3 ਤਰੀਕ ਨੂੰ ਆਪਣੀ ਹੈਗੀ ਆ ਜਿਹੜੀ ਤੁਹਾਡੀ ਈਦ ਹੈਗੀ ਆ, ਤੇ ਅਸੀਂ ਅਗਲੇ ਵੀਰਵਾਰ ਨੂੰ ਇਸ ਵੀਰਵਾਰ ਨੂੰ ਅਸੀਂ ਆਪਣੇ ਦਫ਼ਤਰ ਦੇ ਵਿਚ ਇਫਤਾਰ ਪਾਰਟੀ ਦੇ ਰਹੇ ਮੁਸਲਮਾਨ ਭਰਾਵਾਂ ਨੂੰ ਸਾਰਿਆਂ ਨੂੰ ਬੁਲਾ ਕੇ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਔਰ ਉੱਥੇ ਦੂਜਿਆਂ ਨੂੰ ਵੀ ਇਨਵਾਈਟ ਕਰਦੇ ਹਾਂ ਤਾਂ ਅਸੀਂ ਦੂਜਿਆਂ ਨੂੰ ਫਿਰ ਦੂਜੇ ਧਰਮਾਂ ਨੂੰ ਜਾਣਨ ਵਾਸਤੇ ਇੱਕ ਅਸੀਂ ਕਿਤਾਬ ਲਿਖਾ ਰਹੇ ਹਾਂ ਜਿਹਦੇ ਸਭ ਧਰਮਾਂ ਬਾਰੇ ਜਾਣਕਾਰੀ ਹੋ ਜਾਏ। ਇੱਕ ਇੰਟਰਫੇਅਰ ਕੋਆਰਡੀਨੇਸ਼ਨ ਕਮੇਟੀ ਦੀ ਗੱਲ ਕਰ ਰਹੇ ਹਾਂ ਤਾਂ ਕਿ ਬਹਿ ਕੇ ਮਸਲੇ ਜਿਹੜੇ ਆ ਇੱਕ ਧਰਮ ਦੇ ਦੂਜੇ ਧਰਮ ਨਾਲ ਉਹਨਾਂ ਨੂੰ ਅਸੀਂ ਹੱਲ ਕਰ ਸਕੀਏ, ਤੇ ਕਿਉਂਕਿ ਸਾਡਾ ਚਾਰਟਰ ਕੇਵਲ 6 ਧਰਮਾਂ ਦਾ ਆ, ਲੇਕਿਨ ਮੈਂ ਹੱਸਦਾ ਹੁੰਦਾ ਆਪਣੇ ਸਾਥੀ ਮੈਂਬਰਾਂ ਨੂੰ ਵੀ 7ਵੇਂ ਤੋਂ ਬਿਨਾਂ ਵੀ ਸਾਡਾ ਗੁਜ਼ਾਰਾ ਨਹੀਂ ਚੱਲਣਾ, ਉਹਨਾਂ ਨੂੰ ਵੀ ਸੱਚ ਕੇ ਚਾਹ ਪਿਆ ਜਾ ਬਿਲਕੁਲ। ਜੇ ਅਸੀਂ ਕਹੀਏ ਅਸੀਂ ਇਹਨਾਂ ਆਈਸੋਲੇਸ਼ਨ ਚ ਰਹਿਣਾ ਹੈ ਤੇ ਅਸੀਂ ਕਿਵੇਂ ਰਹਿ ਸਕਦੇ, ਸਾਨੂੰ ਉਹਨਾਂ ਦੇ ਨਾਲ ਤੋਰਨਾ ਹੀ ਪਏਗਾ ਜੀ। ਇਹ ਸਹੀ ਆ ਜੀ ਮਾਨ। ਲਾਲਪੁਰਾ ਸਾਹਿਬ ਤੁਹਾਡਾ ਇੱਕ ਇੱਕ ਲਫ਼ਜ਼ ਜਿਹੜਾ ਹੈਗਾ ਉਹ ਵਿਦਵਤਾ ਭਰਪੂਰ ਹੈ, ਬਹੁਤ ਕੀਮਤੀ ਹੈ, ਔਰ ਤੁਸੀਂ ਬੜੀ ਸਪਸ਼ਟਤਾ ਨਾਲ ਬੋਲਦੇ ਹੋ, ਕਿਉਂਕਿ ਸੱਚ ਬੋਲਣ ਵਾਸਤੇ ਕੋਈ ਹੋਰ ਪਰਵਾਹ ਨਹੀਂ ਕਰਨ ਦੀ ਲੋੜ ਹੋਈ, ਇਹ ਬੇਪਰਵਾਹੀ ਹੈ ਤੁਹਾਡੇ ਵਿੱਚ, ਬਹੁਤ ਚੰਗਾ ਲੱਗਦਾ। ਔਰ ਮੈਨੂੰ ਇਹ ਵੀ ਬਹੁਤ ਚੰਗਾ ਲੱਗਿਆ ਕਿ ਉਹਨਾਂ ਨੇ ਦੂਜੀ ਵਾਰੀ ਤੁਹਾਨੂੰ ਇਹਦੀ ਜਿਹੜੀ ਟਰਮ ਜਿਹੜੀ ਹੈਗੀ ਹੈ ਵਧਾ ਦਿੱਤੀ ਹੈਗੀ ਇੱਕ ਸਾਲ ਵਾਸਤੇ। ਤੁਹਾਡੇ ਵਰਗੀ ਯੋਗਤਾ ਵਾਲਾ ਵਿਅਕਤੀ ਇਹੋ ਜਿਹੇ ਕਮਿਸ਼ਨ ਦੇ ਚੇਅਰਮੈਨ ਦੇ ਤੌਰ ਦੇ ਉੱਪਰ ਕੰਮ ਕਰੇ, ਵਾਕਈ ਉਹ ਮਨੁੱਖਤਾ ਵਾਸਤੇ ਵੀ ਔਰ ਸਾਰੀਆਂ ਮਿਨੋਰਟੀਜ਼ ਵਾਸਤੇ ਵੀ ਮੇਰਾ ਖਿਆਲ ਸਾਰਿਆਂ ਵਾਸਤੇ ਬਹੁਤ ਲਾਹੇਵੰਦੀ। ਔਰ ਮੈਂ ਸਮਝਦਾ ਵੀ ਮੈਂ ਆਪਣੇ ਵੱਲੋਂ ਵੀ ਔਰ ਜਿੰਨੇ ਇਸ ਵੇਲੇ ਸਰੋਤੇ ਜੁੜੇ ਹੋਏ ਨੇ ਦੇਸ਼ ਵਿਦੇਸ਼ ਦੇ, ਉਹਨਾਂ ਸਾਰਿਆਂ ਦੀਆਂ ਦੁਆਵਾਂ ਵੀ ਤੁਹਾਡੇ ਨਾਲ ਨੇ ਔਰ ਤੁਹਾਡੇ ਲਈ ਸ਼ੁਭਕਾਮਨਾਵਾਂ ਨੇ ਕਿ ਤੁਸੀਂ ਇਸ ਕਿਸਮ ਦੇ ਵਧੀਆ ਕੰਮ ਜਿਹੜੇ ਕਰ ਰਹੇ ਹੋ ਇਹਦੇ ਵਾਸਤੇ ਹੋਰ ਵੀ ਬਰਕਤ ਗੁਰੂ ਸਾਹਿਬ ਤੁਹਾਨੂੰ ਹੋਰ ਵੀ ਦੇਣ ਜੀ। ਮਾਨ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਇੱਕੋ ਬੇਨਤੀ ਕਰਦਾ ਜੀ, ਇਹ 3 ਸਾਲ ਦਾ ਸਾਡਾ ਹੁੰਦੀ ਹੈ ਟਰਮ, ਉਸ ਤੋਂ ਬਾਅਦ ਐਕਸਟੈਂਡੇਬਲ ਵੀ ਹੈ, ਲੇਕਿਨ ਜਿਹੜੀ ਹੈ ਮੈਂ ਸਾਰੇ ਸਰੋਤਿਆਂ ਵੀਰਾਂ ਨੂੰ ਆਪ ਜੀ ਦੇ ਮਾਧਿਅਮ ਤੋਂ ਆਪਣੀ ਰੇਡੀਓ ਚੰਦ ਪਰਦੇਸੀ ਵੱਲੋਂ ਧੰਨਵਾਦ ਕਰਦਾ ਹੋਇਆ ਬੇਨਤੀ ਕਰਦਾ ਕਿ ਆਓ ਭਾਈ ਮਿਲ ਕੇ ਕੰਮ ਕਰੀਏ, ਕੌਮ ਨੂੰ ਬਚਾਉਣਾ। ਹੁਣ ਆ ਜਿਹੜੇ ਸਿਕਲੀਗਰ ਬੰਜਾਰਿਆਂ ਬਾਰੇ ਵੀ ਹੈ, ਮੈਂ ਉਹਦੇ ਬਾਰੇ ਵੀ ਇੱਕ ਕਮੇਟੀ ਬਣਾਈ ਹੈ, ਸਟੱਡੀਜ਼ ਕੰਡਕਟ ਕੀਤੀਆਂ ਉਹਨਾਂ ਨੂੰ, ਇਹ ਆਪਾਂ ਛੋਟੇ ਛੋਟੇ ਗਰੁੱਪ ਬਣਾ ਕੇ ਨਾ ਆਪਣੀ ਸਰਮਾਇਆ ਵੀ ਤੇ ਆਪਣੀ ਸ਼ਕਤੀ ਨੂੰ ਨਸ਼ਟ ਕਰੀਏ, ਮਿਲ ਕੇ ਇਕੱਠੇ ਹੋ ਕੇ ਆਓ, ਮਿਨੋਰਟੀ ਕਮਿਸ਼ਨ ਦੀਆਂ ਸਕੀਮਾਂ ਦਾ ਫਾਇਦਾ ਲਓ, ਇਹਨਾਂ ਦੇ ਰਾਹੀਂ ਗੌਰਮੈਂਟ ਨਾਲ ਸੰਪਰਕ ਕਰਕੇ ਜੇ ਅਸੀਂ ਕੁਛ ਕਿਸੇ ਦੀ ਮਦਦ ਵੀ ਕਰਨੀ ਹੈ ਤੇ ਗੌਰਮੈਂਟ ਏਜੰਸੀਆਂ ਦੇ ਰਾਹੀਂ ਕਰਾਈਏ ਤਾਂ ਕਿ ਉਹਨਾਂ ਦਾ ਪ੍ਰੋਪਰ ਮੋਨੀਟਰ ਜਿਹੜਾ ਫਾਇਦਾ ਹੋ ਸਕੇ, ਔਰ ਅਸੀਂ ਜਿੱਥੇ ਵੀ ਕੋਈ ਬੰਦਾ ਸਾਡੀ ਕਮਿਊਨਿਟੀ ਦਾ ਬੈਠਾ ਹੈ ਉਹਦੇ ਲਈ ਅਸੀਂ ਆਸ਼ਾ ਦੀ ਕਿਰਨ ਬਣ ਸਕੀਏ। ਔਰ ਜਿਹੜੀ ਹੈ ਐਜੂਕੇਸ਼ਨ ਤੇ ਸਾਨੂੰ ਬਹੁਤ ਕੰਮ ਕਰਨ ਦੀ ਲੋੜ ਹੈ, ਅਸੀਂ ਸਭ ਤੋਂ ਪਾਡੀ ਹਾਂ ਜਿਹਨੂੰ ਪੰਜਾਬੀ ਸਾਡੀ ਜਵਾਬ ਕਹਿੰਦੇ ਹਾਂ, ਸਾਨੂੰ ਅੱਛੇ ਸਕੂਲ ਬਣਾਉਣੇ ਪੈਣਗੇ, ਸਾਨੂੰ ਅੱਛਾ ਜਿਹੜੀ ਹੈ ਇਹ ਇੰਸਟੀਟਿਊਸ਼ਨ ਬਣਾਉਣੀਆਂ ਚਾਹੀਦੀਆਂ ਤਾਂ ਕਿ ਸਾਡੇ ਬੱਚੇ ਡਾਕਟਰ ਇੰਜੀਨੀਅਰ ਤੇ IAS ਬਣ ਸਕਣ, ਤੇ ਪੰਜਾਬ ਦਾ ਜਿਹੜਾ ਸਾਡਾ ਆਪਣਾ ਸਟੇਟ ਹੈ ਇੱਥੇ ਅਸੀਂ ਸਭ ਤੋਂ ਅੱਗੇ ਰਹੀਏ, ਔਰ ਸਭ ਤੋਂ ਵੱਧ ਜਿਹੜੇ IAS ਤੇ IPS ਅਫਸਰ ਜਾਂ ਜਿਹੜੇ ਡਾਕਟਰ ਇੰਜੀਨੀਅਰ ਹੈ ਸਾਡੇ ਸਮਾਜ ਚੋਂ ਬਣਨ, ਤੇ ਇਹਦੇ ਨਾਲ ਸਾਡੇ ਬੱਚੇ ਸਹੀ ਪਾਸੇ ਚੱਲ ਸਕਦੇ ਆ। ਇਹ ਸਾਡਾ ਸਾਰਿਆਂ ਦਾ ਜੀਂਦੇ ਦੀ ਕੰਮ ਹੈਗਾ ਕਿ ਇਹਦੇ ਲਈ ਅਸੀਂ ਜ਼ਰੂਰ, ਪਰ ਲੇਕਿਨ ਇੱਕੋ ਬੇਨਤੀ ਹੈ ਕਿ ਆਓ ਮਿਲ ਕੇ ਬੈਠੀਏ, ਲੋਕਾਂ ਦੇ ਜਿੱਥੇ ਕਿਸੇ ਨੂੰ ਸ਼ੰਕਾ ਆ ਬਹਿ ਕੇ ਗੱਲ ਕਰੋ, ਅਸੀਂ ਹਰ ਗੱਲ ਦਾ ਕਰਾਉਣ ਨੂੰ ਤਿਆਰ ਹੈ। ਇੰਨੀ ਅੱਛੀ ਐਡਮਿਨਿਸਟ੍ਰੇਸ਼ਨ, ਜਿਹੜੇ ਇਹ ਨਹੀਂ ਹੈਗਾ ਕਿ ਇੱਕ ਬੰਦਾ, ਜਿਹੜੇ ਸਾਰਿਆਂ ਨੂੰ ਕਰਨ ਨੂੰ ਤਿਆਰ ਹੈ, ਦੇ ਆਰ ਰੈਡੀ ਟੂ ਹੈਲਪ ਐਵਰੀ ਵਨ, ਲੇਕਿਨ ਆਪਾਂ ਦੂਰ ਨਾ ਹੋਈਏ। ਇਹ ਜਿਹੜੇ ਬੱਚਿਆਂ ਨੇ ਰਿਹਾਈ ਵਾਲੀ ਹੈ ਸਿੰਘਾਂ ਦੀ, ਇਹ ਵੀ ਅਸੀਂ ਪਰਸਨਲ ਲੈਵਲ ਤੇ ਟੇਕਅਪ ਕਰ ਰਹੇ ਹਾਂ, ਔਰ ਇਹਦੇ ਚ ਬੜਾ ਅੱਛਾ ਰਿਜ਼ਲਟ ਜਿਹੜਾ ਆ ਉਹ ਨਿਕਲੇਗਾ। ਮੇਰੇ ਬਹੁਤ ਸਾਰੇ ਪਰਿਵਾਰ, ਮੇਰੇ ਜਾਤੀ ਤੌਰ ਤੇ ਸੰਪਰਕ ਵੀ ਹੈਗੇ ਆ, ਸਾਹਿਬ ਦਵਿੰਦਰ ਸਿੰਘ ਭੁੱਲਰ ਦਾ ਪਰਿਵਾਰ, ਉਹਨਾਂ ਦੇ ਬ੍ਰਦਰ ਅਮੈਰੀਕਾ ਚ ਰਹਿੰਦੇ ਆ, ਲਗਾਤਾਰ ਮੇਰੇ ਨਾਲ ਸੰਪਰਕ ਚ ਹੈਗੇ ਆ। ਹੋਰ ਵੀ ਬਹੁਤ ਸਾਰੇ ਲੋਕ ਨੇ, ਅਸੀਂ ਚਾਹੁੰਦੇ ਹਾਂ
ਕਿ ਇਹਨਾਂ ਤੇ ਦਿਆ ਦੇ ਨਾਕੇ ਅੱਗੇ ਇਨਸਾਫ ਉਹ ਹੁੰਦਾ ਜਿਹਦੇ ਚ ਦਿਆ ਹੋਵੇ, ਤੇ ਦਿਆ ਇਹੋ ਹੀ ਮੰਗ ਕਰਦੀ ਹੈ ਕਿ ਇਹਨਾਂ ਨੂੰ ਹੁਣ ਇਹਨਾਂ ਨੇ 25-25 ਸਾਲ ਲਾ ਲਏ ਤੇ ਇਹਨਾਂ ਨੂੰ ਬਾਹਰ ਭੇਜ ਦਿੱਤਾ ਜਾਵੇ। ਬਹੁਤ ਬਹੁਤ ਤੁਹਾਡਾ ਧੰਨਵਾਦ ਮਾਨ ਸਾਹਿਬ, ਬਹੁਤ ਅੱਛਾ, ਬਹੁਤ ਮਿਹਰਬਾਨੀ ਜੀ। ਮੇਰੇ ਅੱਜ ਬੜੇ ਸਾਥੀ ਜਿਹੜੇ ਹੈਗੇ ਨੇ ਟੀਮ ਦੇ ਰੇਡੀਓ ਚੰਨ ਪਰਦੇਸੀ ਦੇ, ਉਹ ਜੁੜੇ ਹੋਏ ਨੇ, ਕਿਉਂਕਿ ਜਦੋਂ ਸੁਣਦੇ ਨੇ ਇਹੋ ਜਿਹੀ ਗੱਲ ਜਿਹੜੀ ਹੈਗੀ ਉਹ ਬਹੁਤ ਚੰਗੀ ਲੱਗਦੀ ਹੈ, ਤੇ ਮੈਂ ਆਪਣੇ ਵੱਲੋਂ ਅਦਾਰਾ ਚੰਨ ਪਰਦੇਸੀ ਵੱਲੋਂ ਔਰ ਦੇਸ਼ ਵਿਦੇਸ਼ ਵਿੱਚ ਜੁੜੇ ਹੋਏ ਬੇਅੰਤ ਸਰੋਤਿਆਂ ਦੀ ਤਰਫੋਂ ਲਾਲਪੁਰ ਸਾਹਿਬ ਤੁਹਾਡਾ ਬਹੁਤ ਰਿਣੀ ਹੈ, ਧੰਨਵਾਦੀ ਹੈ। ਤੁਸੀਂ ਹਮੇਸ਼ਾ ਖਿੜੇ ਮੱਥੇ ਸਾਡਾ ਸੱਦਾ ਪ੍ਰਵਾਨ ਕਰਦੇ ਹੋ ਔਰ ਫਿਰ ਬਹੁਤ ਹੀ ਵਿਦਤਾ ਭਰਪੂਰ ਵਿਖਿਆਨ ਤੁਹਾਡੇ ਰਾਹੀਂ ਸੁਣਨ ਨੂੰ ਮਿਲਦੇ ਨੇ। ਬਹੁਤ ਮਿਹਰਬਾਨੀ ਜੀ, ਸ਼ੁਕਰੀਆ ਜੀ, ਥੈਂਕ ਯੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਦੋਸਤੋ, ਇਹ ਸਨ ਸਰਦਾਰ ਇਕਬਾਲ ਸਿੰਘ ਲਾਲਪੁਰਾ ਸਾਹਿਬ ਮੇਰੇ ਨਾਲ ਜੁੜੇ ਹੋਏ। ਪ੍ਰੋਗਰਾਮ ਦੀ ਸਮਾਪਤੀ ਹੈ, ਅਗਲੇ ਸਾਥੀ ਮੇਰੇ ਆਪਣਾ ਪ੍ਰੋਗਰਾਮ ਲੈ ਕੇ ਤਿਆਰ ਨੇ, ਆਓ ਉਹਨਾਂ ਦੇ ਨਾਲ ਜੁੜੀਏ। ਬਹੁਤ ਮਿਹਰਬਾਨੀ ਜੀ, ਸ਼ੁਕਰੀਆ ਜੀ, ਰੱਬ